जस्ट टीवी देख रहे हो तुसीं, मैं केपी सिंह तुहाडा स्वागत करदा। तो जदों लोक सभा चोणां जां विधान सभा चोणां जां कोई भी चोणां आउंदियां तां उस विच सितारियां नूं उतारिया जाता है। सितारियां नूं कदे चोण प्रचार लई उतारिया जाता, कदे सितारियां नूं टिकटां दित्तियां जांदियां। हुण वी सितारियां नूं टिकटां दित्तियां जा रहियां। तस्वीरां तुसीं देख सकते हो मेरे पिछे कि सियासत दे विच सितारे आ जिहड़े ओह लगातार आ रहे आ, ते सितारे बुलंदी ते किहदे जाणगे, गर्दिश किवें जाणगे, सवाल बहुत सारे हैगे आ। ते पर असीं सवाल क्यों पुछांगे, सियासत नूं सितारियां दी लोड़ क्यों? अच्छ क्यों चर्चा कर रहे हैं तुम दस दिए, चर्चा इस लिए कर रहे हैं कि फिल्म और खेड सितारिया के सियासी मैदान में उतरन का सिलसिला जारी है। कांग्रेस ने उर्मिला मातोंडकर, विजेंद्र सिंह लोग सभा टिकट दे दी है, मुंबई तो उर्मिला दी है, दिल्ली तो विजेंद्र पंजा फड़ के चोन मैदान में उतर आए हैं। तो भाजपा ने सनी देओल से पंजाब की बॉर्डर सीट गुरदासपुर का दाव खेड दिता। गौतम गंभीर कमल के निशान से दिल्ली तो लोग सभा चोन लड़ रहे हैं। भाजपा ने जलंधर तो हारे हंसराज हंस को दिल्ली तो टिकट दे दी है। सवाल एक पुछांगे, वड्डा सवाल यह पूछा जाएगा 2019 दी चोणां च नेतरे सितारिया की सियासत ते किन्ना यकीन करिए, इस सवाल से ही चर्चा करांगे। पैनल साडा मौजूद हैगा, उन्हां तुहाडा तारफ करा रहा हरजीत सिंह भुल्लर भारतीय जनता पार्टी दे बुला रहे हैं। भुल्लर साहब तुहाडा बहुत स्वागत है। गुरप्रीत सिंह संधू कांग्रेस दे बुला रहे हैं, गुरप्रीत संधू तुहाडा बहुत स्वागत है। मुहम्मद खालिद पोलिटिकल एनालिस्ट तौर पर साडा मौजूद रहणगे, खालिद साहब तुहाडा बहुत स्वागत है। तो दर्शन औलख एक्टर भी ने, प्रोड्यूसर भी ने, तो बड़िया इन्होंने फिल्मां कीतियां, बॉलीवुड हॉलीवुड तक इन्हों की पहुँच है, बॉलीवुड तक पहुँच हैगी है, बहुत सारे सितारे का इन्होंने काम किया, इसलिए इन्होंने सद्या क्योंकि खुद आप सितारे है। दर्शन वाल साहब थोड़ा बहुत स्वागत है। सब तो पहला सवाल भुल्लर साहब तुहानू करना चाहूँगा, भुल्लर साहब ये जोड़े आम कारकुन हैगा तुहाडे वर्गा, उन्होंने भी टिकट चाहिए होंगी है, भुल्लर साहब टिकट मंगते कदे? देखो जिहड़ा भी कोई राजनीति च आया कोई ना कोई महत्वाकांक्षा तो होंगी है कि मैं कल कोई एम सी की इलैक्शन लड़ूंगी, कोई सरपंची लड़ूंगा, कोई कल मेयर बनूंगा, जो कोई एम एल ए बनूँ, ज किसी ना किसी पोजिशन से पहुंचूगा, कहीं चेयरमैन ही बन जाऊँ, हर अपनी हैगी है। लेकिन भुल्लर साहब तो पूछा नहीं जा रहा, नहीं इस तरह कुछ नहीं है, सीधे देओल आ रहे हैं, नहीं इस तरह कुछ नहीं है, पूछा नहीं जा रहा। असी जी पार्टी है, पार्टी ने डिसाइड करना होंगे कि सा उ जो वर्कर है जो कोई देखो पहली गल है अकाली दल को समझौते किए ने, उसने समझौता है और अभी 13 चो 3 सीटा लड़ते हैं। हम उन्होंने 3 सीटा ठीक है, साढ़े वर्कर भी है, साढ़े वर्गे जो लड़ना चाहते हैं, अगे आना चाहते हैं, लेकिन हाई कमांड ये देखती है कि यही सीट जितनी है और विनोद खन्ना, विनोद खन्ना के कद के नाल सनी देओल नु मैच किया जा सकता कि नहीं? देखो दोनों की जी इमेज सी बड़ी साफ सुथरी इमेज है, विनोद खन्ना जी की बड़ी साफ सुथरी इमेज सी, उन्होंने आके उतो इलेक्शन लड़ी, लोगों ने उन्हें जिता के भेजा और उन्होंने लोगों के विच एक अपनी पैठ बना ली सी, और अज भी उस परिवार की उत्थे पैठ हैगी है, और सनी देओल के परिवार की भी परिवार की पैठ हैगी है। खन्ना साहब रहे नहीं गए ते हुण खन्ना साहब दे परिवार नूं तुसीं पुछिया नहीं? नहीं यह कुछ नहीं है, खन्ना साहब के परिवार को नहीं पूछ रहे, उन्होंने अपनी बनती जगह उन्होंने मिलनी है, लेकिन सनी देओल हुणां दी भी जिहड़ी परिवार है यह भी बड़ा साफ सुथरी पैठ है इन्हां दी। चलो ठीक है, वापस आवां गुरप्रीत सिंह संधू जी। मैं जिहड़ा सवाल भुल्लर साहब नूं कीता सी यही सेम सवाल तुहानूं करना चाहुंदा मैं, जिहड़ा आम वर्कर हैगा उहदी सुनवाई नहीं हैगी जिहड़ी पार्टी जिहड़ी हुंदी है ना, पहली जिहदी गल इह भुल्लर साहब कहिंदे, मैं उहदे नाल सहमत नहीं हां बिल्कुल भी कि पार्टी डिसाइड करूगी, पार्टी जो कहूगी पार्टी पार्टी, जिहड़ा बंदा शराब पार्टी च बह के पींदा ना अल्कोहलिक हो जाता, जिहड़ा कल्ला बह के आ तां दो पैग एंजॉय करदा ना, कदे अल्कोहलिक नहीं हुंदा ना तां मैदा खराब हुंदा। रौला इह शराब नूं प्रमोट ना करिए, सुनो सुनो इह इट्स ए रेफरेंस, इट्स असेंबली, ठीक है ठीक है, हां उहनूं उस तर्क च लो। ओके जे तुसीं आपदा जमीर वेच के पार्टी च बणे हो कि अज तों बाद जो पार्टी कहूगी उह मेरे वास्ते पत्थर ते लकीर है, फिर ठीक है, फिर मंगणा सभ दा हक है, और उन्ना ही हक सनी देओल दा, क्योंकि यही गल केजरीवाल ने कही सी जदों कहा भी तू जिहड़े वर्करां नूं दे नहीं रहा, कदे उत्थे उहनूं देता कदे उत्थे उहनूं देता, उह कहिंदा सीगा इसका भी उतना ही हक है, ये भी आम आदमी है वो भी आम आदमी है, इह तर्क हैगे पोलिटिकल। वर्कर दी कदर, वर्कर की पालदा,
ਵਰਕਰ ਇਹ ਭਾਲਦਾ ਵੀ ਜਦੋਂ ਮੈਂ ਮਿਹਨਤ ਕਰਦਾ ਕਿਸੇ ਬੰਦੇ ਨੂੰ ਰੈਪ੍ਰੈਜੈਂਟੇਟਿਵ ਬਣਾ ਕੇ ਜਿਹੜਾ ਉਸ ਏਰੀਏ ਦੇ ਵਿੱਚੋਂ ਉੱਭਰਵਾਂ ਬੰਦਾ ਜਿਹੜਾ ਲੋਕਾਂ 'ਚ ਜਾਂਦਾ ਜਿਹਦੇ ਕੋਲ ਤੁਰਨ ਫਿਰਨ ਜੋਗੇ ਆਪਦਾ ਹੈਗੇ ਪੈਸਾ ਧੇਲਾ ਵੀ ਹੈਗਾ ਔਰ ਲੋਕਾਂ ਦੇ ਵਿੱਚ ਜਾ ਕੇ ਉਹਦਾ ਇੱਕ ਪਰਸਨੈਲਿਟੀ ਹੈ ਜਿਹਦੇ ਨਾਲ ਉਹ ਲੋਕਾਂ ਦੇ ਕੰਮ ਕਰਾਉਂਦਾ ਉਹ ਵਰਕਰ ਕੀ ਭਾਲਦਾ ਕਿ ਜਦੋਂ ਮੈਂ ਆਪਦੇ MLA MP ਕੋਲ ਜਾਵਾਂ ਤਾਂ ਉਹ ਮੈਨੂੰ ਦੂਰੋਂ ਇੱਕ ਵਾਰੀ ਪਛਾਣ ਲਏ ਵੀ ਫਲਾਨਾ ਸਿੰਘ ਆ ਜਾ ਵੀ ਕਿਵੇਂ ਆਇਆ ਤੂੰ ਬਹੁਤ ਮਿਹਨਤ ਕੀਤੀ ਸੀ ਦੱਸ ਕੀ ਗੱਲ ਹੈ ਕੰਮ ਹੋਵੇ ਨਾ ਹੋਵੇ ਉਹਨੂੰ ਕੋਲੇ ਬਿਠਾ ਕੇ ਜੇ ਉਹਦੀ ਗੱਲ ਪਿਆਰ ਨਾਲ ਸੁਣੀ ਜਾਵੇ ਵਰਕਰ ਇਦੋਂ ਜ਼ਿਆਦਾ ਕੁਛ ਨਹੀਂ ਮੰਗਦਾ ਹਾਂ ਜਿਹੜੀਆਂ ਉੱਚ ਆਕਾਂਕਸ਼ਾਵਾਂ ਹਰਕਦੀਆਂ ਨਹੀਂ ਹੁੰਦੀਆਂ ਸਭ ਦੀਆਂ ਨਹੀਂ ਹੁੰਦੀਆਂ ਕਹਿੰਦੇ ਸਭ ਚਾਹੁੰਦੇ ਆ ਨਾ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿਉਂਕਿ ਵਰਕਰ ਤਾਂ ਲੱਖਾਂ 'ਚ ਹੈ ਅਤੇ ਅਹੁਦੇ ਕਿੰਨੇ ਗਾ ਅਤੇ ਹਰ ਇੱਕ ਵਰਕਰ ਅਹੁਦਾ ਭਾਲਦਾ ਫਿਰ ਤਾਂ ਸਾਰੇ ਨਾਰਾਜ਼ ਹੋਇਆ ਕਰਨਗੇ ਨਾਰਾਜ਼ਗੀ ਨਹੀਂ ਹੁੰਦੀ ਆਪਦਾ ਕਿਰਦਾਰ ਆ ਜਿੱਥੇ ਪਰਮਾਤਮਾ ਨੇ ਤੁਹਾਨੂੰ ਕਿਰਦਾਰ ਦਿੱਤਾ ਉੱਥੇ ਤੁਹਾਨੂੰ ਵਿਚਰਨਾ ਪੈਣਾ ਔਰ ਵਿਚਰਦੇ ਆ ਲੋਕ ਔਰ ਪਾਰਟੀਆਂ ਇਸੇ ਗੱਲ 'ਤੇ ਖੜੀਆਂ ਹੁੰਦੀਆਂ ਜਿੱਥੋਂ ਤੱਕ ਆਹ ਤੁਹਾਡਾ ਸੈਲੀਬ੍ਰਿਟੀਜ਼ ਦਾ ਤਲਕ ਹੈ ਦੋ ਤਰ੍ਹਾਂ ਦੇ ਸੈਲੀਬ੍ਰਿਟੀਜ਼ ਆ ਤੁਹਾਡੇ ਸਕਰੀਨ ਦੇ ਉੱਤੇ ਵੀ ਸਨੀ ਦਿਓਲ ਉਰਮਿਲਾ ਦੇ ਆਰ ਪਿਓਰਲੀ ਐਂਟਰਟੇਨਰਸ ਹਾਲੀਵੁੱਡ ਬੇਸਡ ਜਿਹਦੇ ਵਿਰਾਸਤ ਦੇ ਵਿੱਚ ਸਨੀ ਦਿਓਲ ਨੂੰ ਐਕਟਿੰਗ ਮਿਲੀ ਵਿਰਾਸਤ ਦੇ ਵਿੱਚ ਆਪਦੇ ਉੱਥੇ ਬਣੀ ਬਣਾਈ ਪੱਕੀ ਪਕਾਈ ਖੀਰ ਮਿਲੀ ਉਰਮਿਲਾ ਹੈ ਸ਼ੀ ਇਜ਼ ਅ ਲੇਡੀ ਉਹਦੀਆਂ ਲੁਕਸ ਹੈ ਅਗਲੇ ਨੇ ਕਰਤਾ ਉਹ ਹੋ ਗਏ ਕਿੱਥੇ ਵਿਜਿੰਦਰ ਗੌਤਮ ਗੰਭੀਰ ਹਾਲਾਂਕਿ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਨਵਜੋਤ ਸਿੰਘ ਸਿੱਧੂ ਇਹ ਐਥਲੀਟ ਨੇ ਇਹਨਾਂ ਨੇ ਮੁਲਕ ਵਾਸਤੇ ਮਿਹਨਤਾਂ ਕੀਤੀਆਂ ਇਹਨਾਂ ਨੇ ਮੁਲਕ ਨੂੰ ਰੈਪ੍ਰਜੈਂਟੇਸ਼ਨ ਦਿੱਤੀ ਹੈ ਇਹਨਾਂ ਨੇ ਮੁਲਕ ਨੂੰ ਇੱਜ਼ਤ ਲਿਆਂਦੀ ਹੈ ਕੰਪੀਟੀਸ਼ਨ ਦੇ ਵਿੱਚ ਦੇ ਆਰ ਨੋਟ ਸੈਲੀਬ੍ਰਿਟੀਜ਼ ਹਾਊ ਕੈਨ ਯੂ ਕਾਲ ਦਮ ਸੈਲੀਬ੍ਰਿਟੀਜ਼ ਸੈਲੀਬ੍ਰਿਟੀਜ਼ ਆਰ ਦੋਜ਼ ਪੀਪਲ ਜਿਹੜੇ ਆਪਦੇ ਲੋਕਾਂ ਦੇ ਵਿੱਚ ਐਂਟਰਟੇਨਮੈਂਟ ਦੇ ਸਿਰ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਕਮਾ ਕੇ ਸਨੱਗ ਬੈਠੇ ਆ ਫਿਰ ਤਾਂ ਕੱਲ੍ਹ ਨੂੰ ਸ਼ਾਹਰੁਖ ਖਾਨ ਨੂੰ ਪ੍ਰਧਾਨ ਮੰਤਰੀ ਬਣਾ ਦਿਓ ਨੋ ਦੇ ਸ਼ੁੱਡ ਹੈਵ ਐਕਚੁਲੀ ਸਨੀ ਦਿਓਲ ਦਾ ਆਉਣਾ ਮੈਨੂੰ ਕੋਈ ਤਕਲੀਫ ਨਹੀਂ ਹੈ ਆਈ ਥਿੰਕ ਦਿਸ ਫੈਮਿਲੀ ਡਿਜ਼ਰਵਸ ਇਟ ਇਫ ਦ BJP ਸੋ ਥਿੰਕਸ ਪਰ ਥੋੜ੍ਹਾ ਬਹੁਤ ਕੰਮ ਹੁਣ ਹੇਮਾ ਮਾਲਿਨੀ ਨੇ ਦਿੱਤੀ ਹੈ ਟਿਕਟ ਵੀ ਫੈਮਿਲੀ 'ਚੋਂ ਹੀ ਹੈ ਧਰਮਿੰਦਰ ਨੇ ਆਪਦੀ ਟਿਕਟ ਛੱਡਤੀ ਕਹਿੰਦਾ ਮੇਰੀ ਸਿਹਤ ਨਹੀਂ ਠੀਕ ਮੈਂ ਨਹੀਂ ਲੜਨੀ ਹੈ ਕਿ ਪਹਿਲਾਂ ਧਰਮਿੰਦਰ ਵੀ ਲੜਿਆ ਠੀਕ ਜਿਹੜੇ ਸਤਾਰੇ ਹੁੰਦੇ ਆ ਉਹ ਕਹਿੰਦੇ ਸਤਾਰਿਆਂ ਨੂੰ ਇਸ ਤਰੀਕੇ ਨਾਲ ਦੇਖੋ ਖੇਡ ਵਾਲਿਆਂ ਨੂੰ ਵੱਖਰੇ ਦੇਖੋ ਫਿਲਮ ਵਾਲਿਆਂ ਨੂੰ ਮੈਂ ਫਿਲਮ ਵਾਲੀ ਗੱਲ ਕਰਨਾ ਸੁਣੋ ਤੁਹਾਡੇ ਨਾਲ ਜਿਹੜੇ ਅੱਜ ਦੀ ਗੱਲ ਨਹੀਂ ਹੈਗੀ ਬਹੁਤ ਪੁਰਾਣੀ MG ਰਾਮਚੰਦਰਨ ਜੈਲਲਤਾ ਇਹਨਾਂ ਤੋਂ ਸ਼ੁਰੂ ਕਰਕੇ ਦੇਖੀਏ NT ਰਾਮਾ ਰਾਓ ਅਮਿਤਾਭ ਬੱਚਨ ਸਾਰਿਆਂ ਨੇ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਕੋਈ ਮੁੱਖ ਮੰਤਰੀ ਉਹਦੇ ਤੱਕ ਹੀ ਪਹੁੰਚਿਆ ਦਰਸ਼ਨਲਕ ਸਾਹਿਬ ਸਤਾਰਿਆਂ ਨੂੰ ਇੰਨੀ ਸਮਝ ਹੁੰਦੀ ਸਿਆਸਤ ਦੀ ਦੇਖੋ ਕਲਾਕਾਰ ਤਾਂ ਮੇਰੇ ਹਿਸਾਬ ਨਾਲ ਸਾਰੇ ਰੋਲ ਜਿਵੇਂ ਕਰ ਲੈਂਦਾ KP ਜੀ ਉਹਨੂੰ ਕਰਨਾ ਔਖਾ ਨਹੀਂ ਪਰ ਸਿਆਸਤ ਜਿਹੜੀ ਬੜੀ ਡੂੰਘੀ ਖੇਡ ਹੈ ਅਤੇ ਕਲਾਕਾਰਾਂ ਨੂੰ ਯੂਜ਼ ਕੀਤਾ ਜਾਂਦਾ ਮੈਨੂੰ ਤਾਂ ਇਹ ਲੱਗਦਾ ਜੀ ਯੂਜ਼ ਕੀਤਾ ਜਾਂਦਾ ਇੱਕ ਉਹਨਾਂ ਦਾ ਨਾਂ ਹੋਣ ਦੇ ਕਰਕੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਵੀ ਇਹਦਾ ਇੱਕ ਨਾਮ ਹੈ ਅਤੇ ਲੋਕ ਇਹਨੂੰ ਪਿਆਰ ਕਰਦੇ ਆ ਉਸ ਕਰਕੇ ਜਿਹੜਾ ਕਲਾਕਾਰਾਂ ਨੂੰ ਇਸ ਖੇਡ 'ਚ ਲਿਆਂਦਾ ਜਾਂਦਾ ਉਹ ਤੁਹਾਨੂੰ ਵੀ ਪਤਾ ਜਿਹੜੇ ਕਲਾਕਾਰ ਆਏ ਸੀ ਉਹਨਾਂ ਦਾ ਪਿਛੋਕੜ ਜਿਹੜਾ ਹੈਗਾ ਕਿ ਉਹਨਾਂ ਨੂੰ ਮੁੜ ਕੇ ਬਾਅਦ 'ਚ ਉਹਨਾਂ ਦਾ ਕੀ ਹਾਲ ਹੋਇਆ ਉਹਨਾਂ ਨੇ ਕਿਵੇਂ ਪਾਰਟੀਆਂ ਬਦਲੀਆਂ ਹੈ ਨਾ ਜੀ ਉਹਨਾਂ ਦੇ ਨਾਲ ਜੋ ਕੁਛ ਹੋਇਆ ਸਾਰਿਆਂ ਨੂੰ ਜਾਣਕਾਰੀ ਹੈਗੀ ਹੈ ਤਾਂ ਹੀ ਸਤਾਰਿਆਂ ਦਾ ਪੋਲੀਟੀਕਲ ਗਲੈਮਰ ਜਲਦੀ ਮੁੱਕ ਜਾਂਦਾ ਬਿਲਕੁਲ ਬਿਲਕੁਲ ਅੱਛਾ ਚਲੋ ਮੁਹੰਮਦ ਖਾਲੀ ਸਾਹਿਬ ਮੁਹੰਮਦ ਖਾਲੀ ਸਾਹਿਬ ਜੀ ਇਹ ਸਿਆਸਤ ਨੂੰ ਸਤਾਰਿਆਂ ਦੀ ਲੋੜ ਕਿਉਂ ਹੈਗੀ ਹੈ ਦੇਖੋ ਇੱਦਾਂ ਹੈਗਾ ਕਿ ਦੋ ਤਰ੍ਹਾਂ ਦੇ ਸਤਾਰੇ ਜਿਹੜੇ ਹੈਗੇ ਆ ਪੋਲੀਟਿਕਸ 'ਚ ਆਉਂਦੇ ਆ ਇੱਕ ਤਾਂ ਉਹ ਹੈਗੇ ਆ ਜਿਹੜੇ ਕਿ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਆਉਂਦੇ ਆ ਸਿਰਫ ਇਸ ਵਾਸਤੇ ਕਿ ਉਹਨਾਂ ਨੂੰ ਟਿਕਟ ਮਿਲ ਜਾਊਗੀ ਜਾਂ ਟਿਕਟ ਦਾ ਵਾਅਦਾ ਕੀਤਾ ਜਾਂਦਾ ਜਿਵੇਂ ਤੁਸੀਂ ਦੋ ਤਿੰਨ ਬੰਦਿਆਂ ਦੀ ਜ਼ਿਕਰ ਕੀਤਾ ਮਤੋਂਡਕਰ ਦਾ ਜ਼ਿਕਰ ਕੀਤਾ ਗੌਤਮ ਗੰਭੀਰ ਦਾ ਜ਼ਿਕਰ ਕੀਤਾ ਜਾਂ ਸੰਨੀ ਦਿਓਲ ਹੈਗਾ ਉਹ ਮਾਰਚ ਜਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਪਾਰਟੀ 'ਚ ਜਾਂ ਪੋਲੀਟਿਕਸ ਦੇ ਵਿੱਚ ਜਾਂ ਪਾਰਟੀ ਦੀ ਮੈਂਬਰਸ਼ਿਪ ਲੈ ਕੇ ਐਂਟਰ ਹੋ ਰਹੇ ਹਾਂ ਸੋਲ ਪਰਪਸ ਕੀ ਹੈਗਾ ਕਿ ਉਹਨਾਂ ਨੂੰ ਵਾਅਦਾ ਕੀਤਾ ਗਿਆ ਅਸੀਂ ਤੁਹਾਨੂੰ ਟਿਕਟ ਦੇਵਾਂਗੇ ਔਰ ਉਹਦਾ ਜਿਹੜਾ ਚਿਹਰਾ ਜਿਹੜਾ ਹੈਗਾ ਉਹਨੂੰ ਇਸਤੇਮਾਲ ਕਰਨਾ ਦੂਸਰੀ ਤਰ੍ਹਾਂ ਦੇ ਉਹ ਹੈਗੇ ਆ ਜਿਹੜੇ ਕਿ ਇੱਕ ਲੰਬੇ ਸਮੇਂ ਤੱਕ ਪਾਰਟੀ ਜੁਆਇਨ ਕਰ ਲੈਂਦੇ ਆ ਪਾਰਟੀ 'ਚ ਕੰਮ ਕਰਦੇ ਆ ਫਿਰ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਪਾਰਟੀ ਦੇ ਵਿੱਚ ਜਾਂ ਰਾਜਨੀਤੀ ਦੇ ਵਿੱਚ ਵਿਚਰਦੇ ਆ ਦੋ ਤਰ੍ਹਾਂ ਦੇ ਬੰਦੇ ਹੈਗੇ ਤੀਸਰੀ ਚੀਜ਼ ਇਹ ਹੈਗੀ ਹੈ ਮੈਂ ਓਵਰਆਲ ਜਿਹੜੀ ਸੈਲੀਬ੍ਰਿਟੀ ਨੂੰ ਇਸਤੇਮਾਲ ਕਰਨਾ ਰਾਜਨੀਤੀ ਵਾਸਤੇ ਮੈਂ ਉਹਨੂੰ ਰਾਜਨੀਤੀ 'ਚ ਗਿਰਾਵਟ ਮੰਨ ਕੇ ਚੱਲਦਾ ਕਿ ਇਹ ਡਿਕਲਾਈਨ ਹੈ ਕਿਉਂਕਿ ਜਿਹੜਾ ਸਿਆਸੀ ਫੇਲਿਅਰ ਕਹਿ ਸਕਦਾ ਜਿਹੜਾ ਮੈਂ ਉਹੀ ਕਹਿ ਰਿਹਾ ਮੈਂ ਬਿਲਕੁਲ ਉਹੀ ਗੱਲ ਕਹਿ ਰਿਹਾ ਵੀ ਰਾਜਨੀਤੀ ਦੇ ਵਿੱਚ ਇੱਕ ਡਿਕਲਾਈਨ ਦੀ ਗੱਲ ਹੈ ਕਿ ਤੁਸੀਂ ਸਿਰਫ ਚਿਹਰੇ ਇਸਤੇਮਾਲ ਕਰਕੇ ਨੰਬਰ ਵਧਾ ਰਹੇ ਹਾਂ ਔਰ ਦੇਖੋ ਉਹਨਾਂ ਦਾ ਫੰਕਸ਼ਨਿੰਗ ਕੀ ਹੈ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਉਹ ਲੋਕ ਸਭਾ ਦੇ ਵਿੱਚ ਰਾਜ ਸਭਾ ਦੇ ਵਿੱਚ ਜਾ ਕੇ ਕੰਮ ਕਰਦੇ ਆ ਕਈ ਐਸੇ ਸੈਲੀਬ੍ਰਿਟੀਜ਼ ਹੈ ਜਿਨ੍ਹਾਂ ਨੇ 5 ਜਾਂ 6 ਸਾਲ ਦੀ ਟਰਮ ਦੇ ਵਿੱਚ ਇੱਕ ਸ਼ਬਦ ਵੀ ਨਹੀਂ ਬੋਲਿਆ ਉਹਦੇ ਵਿੱਚ
ਪਾਰਲੀਮੈਂਟ ਦੇ ਉਹਦੇ ਵਿੱਚ ਮਾਫ ਕਰਨਾ ਤੁਸੀਂ ਸਚਿਨ ਤੇਂਦੁਲਕਰ ਦਾ ਨਾਮ ਵੀ ਹੈ ਯੈਸ ਮੈਂ ਉਹੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ ਤੇ ਕਈ ਬੰਦੇ ਜਿਹੜੇ ਹੈਗੇ ਆ ਉਹ ਆਉਂਦੇ ਹੀ ਨਹੀਂ ਮੀਟਿੰਗ 'ਚ ਸਿਰਫ ਹਾਜ਼ਰੀ ਲੈਣ ਵਾਸਤੇ ਆਉਂਦੇ ਆ ਉਹਨਾਂ ਦੇ ਦਿਮਾਗ 'ਚ ਵੀ ਹੈਗਾ ਵੀ 5 ਸਾਲ ਪੂਰੇ ਹੋ ਗਏ ਉਸ ਤੋਂ ਬਾਅਦ ਸਾਰੀ ਨਾਲੇ ਵੀ ਹੈਗਾ ਸਾਰੀ ਜ਼ਿੰਦਗੀ ਨੇ ਇੱਕ ਡਰਾਫਟ ਬਣਾਇਆ ਸਪੋਰਟਸ ਦਾ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ ਸਾਰੀ ਜ਼ਿੰਦਗੀ ਵਾਸਤੇ ਉਹਨਾਂ ਨੂੰ ਪੈਨਸ਼ਨ ਲੱਗ ਜਾਣੀ ਹੈ ਇੱਕ ਵਾਰ 5 ਸਾਲ ਲੱਗ ਗਿਆ ਬਾਕੀ ਚਾਹੇ ਕੈਰੀਅਰ ਚੱਲੇ ਜਾਂ ਨਾ ਚੱਲੇ ਇਸ ਕਰਕੇ ਰਾਜਨੀਤੀ ਵਿੱਚ ਆਉਣਾ ਜਿਹੜਾ ਹੈਗਾ ਸੈਲੀਬ੍ਰਿਟੀਜ਼ ਦਾ ਉਹਦੇ ਡਿਫਰੈਂਟ ਮੰਤਵ ਹੈ ਡਿਫਰੈਂਟ ਮੀਨਿੰਗਸ ਹੈ ਚਲੋ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਰਚਾ ਜਿਹੜੀ ਸੰਜੀਦਗੀ ਨਾਲ ਹੋਵੇ ਤੁਹਾਨੂੰ ਸਮਝ ਆਵੇ ਕਿ ਕੀ ਕੁਝ ਹੋ ਰਿਹਾ ਸਿਆਸਤ ਨੂੰ ਸਤਾਰਾਂ ਦੀ ਲੋੜ ਕਿਉਂ ਪੈ ਰਹੀ ਹੈ ਮੁਹੰਮਦ ਖਾਲਿਦ ਨੇ ਪਹਿਲੇ ਸੈਗਮੈਂਟ ਵਿੱਚ ਜਵਾਬ ਦੇ ਦਿੱਤਾ ਕਿ ਸਿਆਸਤ ਵਿੱਚ ਨਿਗਾਰ ਹੋ ਰਿਹਾ ਸਿਆਸਤ ਦਾ ਇਹ ਫੇਲਰ ਮੰਨਿਆ ਜਾ ਸਕਦਾ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਜੋ ਹੋਰ ਹੋਣਗੇ ਜ਼ਰੂਰ ਅਸੀਂ ਸਵਾਲ ਕਿਉਂ ਪੁੱਛ ਰਹੇ ਹਾਂ 2019 ਦੀਆਂ ਚੋਣਾਂ 'ਚ ਨਿਤਰੇ ਸਤਾਰਿਆਂ ਦੀ ਸਿਆਸਤ 'ਤੇ ਕਿੰਨਾ ਯਕੀਨ ਕਰੀਏ ਖਾਲਿਦ ਸਾਹਿਬ ਜੀ ਇਹਨਾਂ ਦੀ ਸਿਆਸਤ 'ਤੇ ਯਕੀਨ ਕਿੰਨਾ ਕਰੀ ਹੋਊਗਾ ਤੁਸੀਂ ਤਾਂ ਪਹਿਲਾਂ ਹੀ ਇਹ ਗੱਲ ਕਹਿਤੀ ਹੈ ਕਿ ਸਿਆਸਤ ਦਾ ਫੇਲੀਅਰ ਮੈਂ ਮੰਨਦਾ ਹੈਗਾ ਦੇਖੋ ਯਕੀਨ ਦੋ ਤਰ੍ਹਾਂ ਦਾ ਨੰਬਰ ਵਨ ਤਾਂ ਇਹ ਹੈ ਕਿ ਕਿਆ ਰਾਜਨੀਤੀ ਦੇ ਵਿੱਚ ਆ ਕੇ ਵੀ ਉਹ ਸਿਰਫ ਸੈਲੀਬ੍ਰਿਟੀ ਬਣੇ ਰਹਿੰਦੇ ਆ ਜਾਂ ਲੋਕਾਂ ਦੇ ਵਿੱਚ ਵਿਚਰਦੇ ਆ ਪਾਰਟੀ ਦਾ ਜਾਂ ਲੋਕਾਂ ਵਾਸਤੇ ਕੰਮ ਕਰਦੇ ਆ ਨਹੀਂ ਖਾਲਿਦ ਸਾਹਿਬ ਮੈਂ ਤੁਹਾਡੇ ਸਵਾਲ ਦੇ ਨਾਲ ਇੱਕ ਚੀਜ਼ ਹੋਣਾ ਚਾਹੁੰਦਾ ਜੀ ਮੈਂ ਜੇ ਜੈਲਲਤਾ ਦੀ ਗੱਲ ਕਰਾਂ ਰਾਮਚੰਦਰਨ ਦੀ ਗੱਲ ਕਰਾਂ ਐਨ ਟੀ ਰਾਮਾ ਰਾਓ ਦੀ ਗੱਲ ਕਰਾਂ ਜੇ ਮੈਂ ਵਿਨੋਦ ਖੰਨਾ ਦੀ ਗੱਲ ਕਰਾਂ ਵਿਨੋਦ ਖੰਨਾ ਨੂੰ ਪੁਲਾਂ ਦਾ ਰਾਜਾ ਵੀ ਕਹਿਣ ਲੱਗ ਪਏ ਸੀ ਉੱਥੇ ਸਾਰੇ ਲੋਕ ਸਵਾਲ ਇਹ ਹੈਗਾ ਕਿ ਇਹ ਅਪਵਾਦ ਨਹੀਂ ਹੈਗੇ ਇਹ ਜਿਹੜੇ ਸਤਾਰੇ ਆ ਪੋਲਿਟਿਕਸ ਵਿੱਚ ਆਏ ਆ ਦੇਖੋ ਜਨਰਲਾਈਜ਼ ਕੁਛ ਵੀ ਨਹੀਂ ਕੀਤਾ ਜਾ ਸਕਦਾ ਉਹ ਬੰਦੇ ਜਿਹੜੇ ਜਿਵੇਂ ਕਿ ਐਮ ਜੀ ਰਾਮਾਚੰਦਰੀ ਗੱਲ ਹੈ ਐਨ ਟੀ ਰਾਮਾ ਰਾਓ ਦੀ ਗੱਲ ਹੈ ਜਾਂ ਜੈਲਲਿਤਾ ਦੀ ਗੱਲ ਹੈ ਉਹ ਰਾਜਨੀਤੀ ਦੇ ਵਿੱਚ ਆਏ ਰਾਜਨੀਤੀ ਦੇ ਵਿੱਚ ਵਿਚਰੇ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਉਹ ਫਿਰ ਉਸੇ ਵਿੱਚ ਲੈਡਰ ਚੱਲਦੇ ਚੜ੍ਹਦੇ ਚਲੇ ਗਏ ਚੀਫ ਮਿਨਿਸਟਰ ਵੀ ਬਣੇ ਔਰ ਇੱਕ ਕੱਦਾਵਰ ਨੇਤਾ ਬਣੇ ਆਪਣੇ ਇਲਾਕੇ ਦੇ ਜਾਂ ਆਪਣੀ ਪਾਰਟੀ ਦੀ ਲੇਕਿਨ ਕਈ ਜਗ੍ਹਾ ਆਪਾਂ ਨੇ ਦੇਖਿਆ ਕਿ ਜਿਹੜੇ ਸਤਾਰੀਆਂ ਪੋਲਿਟਿਕਸ ਦੇ ਵਿੱਚ ਆਉਂਦੇ ਆ ਅਗਰ ਜਿੱਤ ਗਏ ਠੀਕ ਹੈ ਉਸ ਤੋਂ ਬਾਅਦ ਵਾਪਸ ਜਿਹੜੇ ਹੈਗੇ ਉਹ ਚਲੇ ਜਾਂਦੇ ਆ ਕਿਉਂਕਿ ਉਹਨਾਂ ਦੀ ਕਮਿਟਮੈਂਟ ਕੋਈ ਨਹੀਂ ਹੈ ਦੂਸਰੇ ਹੈਗਾ ਕਿ ਆ ਕੇ ਵੀ ਜਦੋਂ ਦੇਖਦੇ ਹਾਂ ਕਿ ਇਹ ਪਾਰਟੀ ਥੋੜ੍ਹਾ ਜਿਹਾ ਮੇਰੇ ਤੋਂ ਕੰਨੀ ਕਤਰਾ ਰਹੀ ਹੈ ਉਹ ਕਿਸੇ ਹੋਰ ਪਾਰਟੀ 'ਚ ਵੜ ਜਾਂਦੇ ਆ ਉਹ ਤੋਂ ਜਿਵੇਂ ਆਪਾਂ ਜੈਪ੍ਰਦਾ ਦੀ ਗੱਲ ਕਰਦੇ ਹਾਂ ਜਾਂ ਹੋਰ ਕਈ ਇਸ ਤਰ੍ਹਾਂ ਦੇ ਹੈਗੇ ਆ ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਲੋਕ ਜਿਹੜੇ ਹੈ ਇਹ ਦੇਖਦੇ ਹੈ ਕਿ ਇਹ ਜਿਹੜੇ ਮਤਲਬ ਹੈ ਫਸਲੀ ਜਿਹੜੇ ਕੈਂਡੀਡੇਟਸ ਆਉਂਦੇ ਹੈ ਪੈਰਾਸ਼ੂਟ ਰਾਹੀਂ ਆਉਂਦੇ ਆ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਹੋਇਆ ਇਹਨਾਂ ਉੱਪਰ ਵਿਸ਼ਵਾਸ ਕਰੀਏ ਜਾਂ ਨਾ ਕਰੀਏ ਇਹ ਇੱਕ ਦੁਵਿਧਾ ਬਣ ਜਾਂਦੀ ਹੈ ਹਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਕਈ ਜਿਹੜੇ ਪੋਲੀਟੀਸ਼ੀਅਨ ਬਣਦੇ ਆ ਔਰ ਉਹ ਪਾਰਟੀਆਂ ਦੇ ਵਿੱਚ ਰਹਿੰਦੇ ਆ ਪਾਰਟੀਆਂ 'ਚ ਬੜਾ ਇੰਪੋਰਟੈਂਟ ਰੋਲ ਵੀ ਕਰਦੇ ਆ ਔਰ ਮੰਤਰੀ ਵੀ ਬਣਦੇ ਆ ਮੈਂ ਤਾਂ ਸਵਾਲ ਕੀਤਾ ਖਾਲਸਾ ਮੈਂ ਤਾਂ ਸਵਾਲ ਕੀਤਾ ਸੀ ਆ ਰਹੇ ਡਾਕਟਰ ਸੰਧੂ ਆ ਰਹੇ ਧਰਮਿੰਦਰ ਬੀਕਾਨੇਰ ਤੋਂ ਲੜਦੇ ਆ ਧਰਮਿੰਦਰ ਉੱਥੋਂ ਚੁਣੇ ਜਾਂਦੇ ਆ ਉਸ ਤੋਂ ਬਾਅਦ ਧਰਮਿੰਦਰ ਰਾਜਨੀਤੀ ਨੂੰ ਛੱਡਦੇ ਆ ਅਤੇ ਧਰਮਿੰਦਰ ਇਹ ਗੱਲ ਕਹਿੰਦੇ ਆ ਕਿ ਮੈਂ ਰਾਜਨੀਤੀ ਮਾੜੀ ਚੀਜ਼ ਨਹੀਂ ਪਰ ਮੈਂ ਆਪਦੇ ਦੋਸਤਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਜਨੀਤੀ ਵਿੱਚ ਉਹਨਾਂ ਨੂੰ ਆਉਣ ਦੀ ਲੋੜ ਨਹੀਂ ਉਹ ਆਪਦਾ ਕੰਮ ਕਰਨ ਹੁਣ ਉਹਨਾਂ ਦੇ ਪਰਿਵਾਰ ਵਿੱਚੋਂ ਹਿੰਮਾ ਮਾਨ ਲਈ ਵੀ ਇਲੈਕਸ਼ਨ ਲੜਦੇ ਪਏ ਸਨੀ ਦਿਓਲ ਵੀ ਇਲੈਕਸ਼ਨ ਲੜਦੇ ਪਏ ਹੁਣ ਧਰਮਿੰਦਰ ਦੀ ਸਟੇਟਮੈਂਟ ਕੀ ਹੋਣੀ ਚਾਹੀਦੀ ਹੈ ਦੇਖੋ ਗੱਲ ਇਹ ਹੈ ਵੀ ਤਿੰਨ ਪਰਿਵਾਰ ਦੇ ਵਿੱਚ ਇੱਕੋ ਪਰਿਵਾਰ ਦੇ ਵਿੱਚੋਂ ਤਿੰਨੋਂ ਬੰਦੇ ਹੋਊਗਾ ਇੱਕੋ ਹੀ ਪਾਰਟੀ 'ਚ ਹੋਗਾ ਧਰਮਿੰਦਰ ਹਿੰਮਾ ਮਾਲਨੀ ਔਰ ਉਸ ਤੋਂ ਬਾਅਦ ਸਨੀ ਦਿਓਲ ਇਹਦਾ ਮਤਲਬ ਇਹ ਹੈਗਾ ਕਿ ਪਿਛਲੇ ਇਲੈਕਸ਼ਨ ਦੇ ਵਿੱਚ ਹੋਇਆ ਬੀਜੇਪੀ ਨੇ ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਜ਼ਿਆਦਾਤਰ ਸੈਲੀਬ੍ਰਿਟੀਜ਼ ਬੀਜੇਪੀ ਦੇ ਟਿਕਟ 'ਤੇ ਜਿੱਤੇ ਬੰਗਾਲ ਦੇ ਵਿੱਚ ਵੀ ਹਿਮਾ ਮਾਲਨੀ ਵੀ ਪ੍ਰੇਸ਼ ਰਾਵਲ ਵੀ ਹੋਰ ਜਿੰਨੇ ਵੀ ਕੈਂਡੀਡੇਟ 10 ਦੇ ਵਿੱਚੋਂ ਤਕਰੀਬਨ 7 ਕੈਂਡੀਡੇਟ ਜਾਂ 6 ਬੀਜੇਪੀ ਦੇ ਟਿਕਟ 'ਤੇ ਜਿੱਤੇ ਸੀਗੇ ਦੇ ਆਰ ਨੰਬਰਸ ਦੇ ਐਡ ਟੂ ਦਾ ਨੰਬਰ ਸੈਲੀਬ੍ਰਿਟੀ ਸਟੇਟਸ ਨੂੰ ਇਸਤੇਮਾਲ ਕਰਦੀਆਂ ਪੋਲੀਟੀਕਲ ਪਾਰਟੀਜ਼ ਆਪਣਾ ਨੰਬਰ ਪਾਰਲੀਮੈਂਟ ਉਹੀ ਗੱਲ ਜਿਹੜੀ ਦਰਸ਼ਨ ਕਰ ਰਹੇ ਯੂਜ਼ ਕੀਤਾ ਜਾ ਰਿਹਾ ਜੀ ਡਾਕਟਰ ਸੰਧੂ ਜੀ ਕੀ ਕਹਿਣਾ ਚਾਹ ਰਹੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਦੇਖੋ ਜੀ ਇਹ ਗੱਲ ਜਿਹੜੀ ਆ ਜਿਹੜੀ ਖਾਲਸਾ ਸਾਹਿਬ ਕਹਿ ਰਹੇ ਆ ਕਿਸੇ ਹੱਦ ਤੱਕ ਠੀਕ ਆ ਪਰ ਇਹ ਜਿਵੇਂ ਸਨੀ ਦਿਓਲ ਹੈ ਫੋਰ ਐਗਜ਼ਾਮਪਲ ਠੀਕ ਹੈ ਜੀ ਇਹ ਕਹਿ ਦੇਣਾ ਵੀ ਕਈ ਇਸ ਤਰ੍ਹਾਂ ਦੇ ਵੀ ਚਲੋ ਪੈਨਸ਼ਨ ਲੱਗ ਜੂਗੀ ਦੇ ਡੋਂਟ ਨੀਡ ਪੈਨਸ਼ਨ ਤਾਂ ਸਚਿਨ ਤੇਂਦੁਲਕਰ ਡਜ਼ਨਟ ਨੀਡ ਐਨ ਐਮ ਪੀਜ਼ ਪੈਨਸ਼ਨ ਸਚਿਨ ਤੇਂਦੁਲਕਰ ਜੇ ਨੋਮੀਨੇਟ ਕੀਤਾ ਸਚਿਨ ਤੇਂਦੁਲਕਰ ਆਪਦੀ ਸੀਟ ਛੱਡ ਦਿੰਦੇ ਫਿਰ ਸੁਣੋ ਨਾ ਸਚਿਨ ਤੇਂਦੁਲਕਰ ਜਦੋਂ ਆਇਆ ਸੀ ਪਾਰਟੀ ਦੇ ਉਹਨੂੰ ਦਿੱਤਾ ਨੋਮੀਨੇਟ ਕੀਤਾ ਗਿਆ ਹੀ ਇਹ ਕੇਮ ਵਿਦ ਅ ਵਿਜ਼ਨ ਕਿ ਮੈਂ ਕ੍ਰਿਕਟ ਤੋਂ ਹੁਣ ਆਈ ਐਮ ਓਵਰ ਨਾਓ ਆਈ ਵਿਲ ਹੈਲਪ ਸਪੋਰਟਸ ਬਾਈ ਬੀਇੰਗ ਪਾਰਟ ਆਫ ਦ ਪੋਲੀਟੀਕਲ ਸਿਸਟਮ ਅਤੇ ਉਹ ਪੋਲੀਟੀਕਲ ਸਿਸਟਮ ਜਦੋਂ ਉਹਨੇ ਆ ਕੇ ਦੇਖਿਆ ਵੀ ਮੈਂ ਪ੍ਰਪੋਜ਼ਲ ਭੇਜਿਆ ਕਹਿੰਦੇ ਚੰਗਾ ਪਾਸੇ ਤਾਂ ਕੋਈ ਨਹੀਂ ਸਚਿਨ ਤੇਂਦੁਲਕਰ ਤੋਂ ਕ੍ਰਿਕਟ 'ਚ ਇੱਥੇ ਨੀਗਾ ਇੱਥੇ ਦੇ ਸਚਿਨ ਤੇਂਦੁਲਕਰ ਅਸੀਂ ਹਾਂ ਅਤੇ ਉਹਨਾਂ ਅਣਗੌਲਿਆ ਕਰਤਾ ਹੁਣ ਹਟ ਗਿਆ ਕੱਢ ਦੇਣ ਉਹਨੂੰ ਰਿਜ਼ਾਈਨ ਕਰਕੇ ਸੀ ਇਹ ਪਾਰਟੀਆਂ ਜਿਹੜੀਆਂ ਨਾ ਟਿਕਟਾਂ ਜਿਹੜੀਆਂ ਕੁਛ ਟਿਕਟਾਂ ਨਾਲੇ ਪਾਸੇ ਧਰੀਆਂ ਹੁੰਦੀਆਂ ਬਈ ਆਹ ਜਿਹੜੀਆਂ ਪਾਪੂਲਰ ਹੈ ਇੱਕ ਬੰਦਾ ਤੁਸੀਂ ਉਹ ਇੱਕ ਦਿਨ ਦਾ ਚੀਫ ਮਿਨਿਸਟਰ ਵਿਖੀ ਹੋਣੀ ਆ ਅਨਿਲ ਕਪੂਰ ਦੀ ਠੀਕ ਹੈ ਮੈਸੇਜ ਵੀ ਦਿੰਦੀਆਂ ਕਈ ਮੂਵੀਜ਼ ਕਿ ਪੋਲੀਟੀਸ਼ੀਅਨ ਇਸ ਢੰਗ ਨਾਲ ਵੀ ਚੱਲ ਸਕਦੇ ਆ ਪੋਜ਼ਿਟਿਵ ਮੈਸੇਜ ਵੀ ਜਾਂਦੇ ਆ ਕਿ ਤੁਹਾਡਾ ਜ਼ਮੀਰ ਵੀ ਜਗਣਾ ਚਾਹੀਦਾ ਸੋ ਦੇ ਆਰ ਐਜੂਕੇਟਿਡ ਫੋਰ ਦੀ ਪੀਪਲ ਐਜ਼ ਵੈਲ ਐਜ਼ ਫੋਰ ਦੀ ਪੋਲੀਟੀਸ਼ੀਅਨਸ ਬਟ ਵਾਟ ਆਈ ਐਮ ਟਰਾਈਂਗ ਟੂ ਸੇ ਇਜ਼ ਕਿ ਇਹ ਅੱਜ ਦੇ
ਆਈ ਹੈਵ ਨਥਿੰਗ ਅਗੇਂਸਟ ਸਨੀ ਦਿਓਲ ਤੁਸੀਂ ਵੀ ਐਂ ਕੀਤਾ ਅਰੁਣਾ ਮਤੌਂਡਕਰ ਨੂੰ ਤੁਸੀਂ ਉਤਾਰਿਆ ਗੋਵਿੰਦਾ ਜੀ ਪਹਿਲਾਂ ਲੜ ਚੁੱਕੇ ਆ ਮੈਂ ਪਹਿਲਾਂ ਨਾ ਲਿਆ ਹਾਂ ਕੇਪੀ ਮੈਂ ਪਹਿਲਾਂ ਨਾ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਕਰਦੀਆਂ ਨੇ ਨਹੀਂ ਨਹੀਂ ਦੇਖੋ ਮੈਂ ਪਹਿਲਾਂ ਕਿਹਾ ਦੇਰ ਇਜ਼ ਅ ਡਿਫਰੈਂਸ ਬਿਟਵੀਨ ਪੀਪਲ ਜਿਨ੍ਹਾਂ ਨੇ ਮਿਹਨਤ ਕੀਤੀ ਆ ਔਰ ਮੁਲਕ ਦੇ ਉੱਤੇ ਆਪਦੀ ਸਾਰਾ ਨਹੀਂ ਨਹੀਂ ਮਿਹਨਤ ਸਭ ਨੇ ਕੀਤੀ ਹੈ ਨਹੀਂ ਜੀ ਨਹੀਂ ਆਪਣੇ ਆਪਣੇ ਫੀਲਡ ਚ ਸਭ ਨੇ ਮਿਹਨਤ ਕੀਤੀ ਤੁਸੀਂ ਜਿਹੜੇ ਦੱਸੋ ਜਿਹੜੇ ਇੱਕ ਫਿਲਮ ਸਟਾਰ ਹੈਗੇ ਆ ਜਿਹੜੇ ਫਿਲਮ ਸਟਾਰ ਹੈਗੇ ਆ ਉਹਨਾਂ ਦੀ ਮਿਹਨਤ ਨੂੰ ਘੱਟ ਕਰਦੇ ਕਿਉਂ ਤੁਸੀਂ ਮੰਨਦੇ ਪਏ ਆਪਣੇ ਹਰ ਰੋਜ਼ ਭਾਵ ਦਾ ਕੇ ਐਕਟਿੰਗ ਕਰਕੇ ਐਂਟਰਟੇਨ ਕਰਨ ਦੀ ਸੇਮ ਚੀਜ਼ ਆ ਆਮ ਸੌਰੀ ਨਹੀਂ ਡਾਕਟਰ ਸੰਤੂ ਮਿਹਨਤ ਤਾਂ ਉਹ ਵੀ ਕਰਦੇ ਪਏ ਆ ਨਾ ਤੁਸੀਂ ਉਹਨਾਂ ਦੀ ਮਿਹਨਤ ਨੂੰ ਘੱਟ ਕਰਕੇ ਕਿਵੇਂ ਆਖ ਸਕਦੇ ਤੁਸੀਂ ਸੁਣਤਾ ਲਓ ਮੈਂ ਕਦੋਂ ਕਰਦਾ ਮੈਂ ਨਕਾਰਿਆ ਉਹਨਾਂ ਦੀ ਮਿਹਨਤ ਨੂੰ ਡਿਫਰੈਂਸ ਆ ਬਿਟਵੀਨ ਵਟ ਦੀ ਐਥਲੀਟਸ ਹੈਵ ਡਨ ਐਂਡ ਵਟ ਦੀਸ ਪੀਪਲ ਡੂ ਸਿਰਫ ਇੰਨਾ ਰੋਲ ਹੈਗਾ ਜਿਹੜੇ ਬੰਦੇ ਛੱਡ ਕੇ ਰਾਜ ਬੱਬਰ ਕਦੋਂ ਦਾ ਛੱਡ ਕੇ ਸਿਆਸਤ 'ਚ ਆ ਸਿਆਸਤ 'ਚ ਹੈ ਬੈਠਾ ਉਹ ਯੂਪੀ ਦੇ ਵਿੱਚ ਇਜ਼ ਪ੍ਰੈਜ਼ੀਡੈਂਟ ਆਫ ਦੀ ਯੂਪੀ ਪ੍ਰਦੇਸ਼ ਕਾਂਗਰਸ ਕਮੇਟੀ ਜਿਹੜੇ ਬੰਦੇ ਆਏ ਗੋਵਿੰਦਾ ਆਇਆ ਛੱਡ ਗਿਆ ਰਜੇਸ਼ ਖੰਨਾ ਆਇਆ ਛੱਡ ਗਿਆ ਤੁਹਾਡੇ ਸਟਾਰ ਠੀਕ ਹੈ ਜਿਹੜੇ ਤੁਸੀਂ ਸਟਾਰ ਉਤਾਰੇ ਨੋ ਕੋਈ ਵੀ ਸਟਾਰ ਜਿਹੜਾ ਹਰ ਇੱਕ ਬੰਦੇ ਦਾ ਡੈਮੋਕ੍ਰੇਸੀ ਜੱਕ ਆ ਯਾਰ ਮੈਨੂੰ ਪਾਰਟੀ ਟਿਕਟ ਦਿੰਦੀ ਹੈ ਮੈਨੂੰ ਕੋਈ ਤਕਲੀਫ ਹੈ ਤੁਸੀਂ ਆਪਸ ਡਿਬੇਟਾਂ ਕਰੀ ਜਾਓ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਮੈਂ ਤਾਂ ਲੜੂੰਗਾ ਚਾਹੇ ਸਨੀ ਦਿਓਲਾ ਚਾਹੇ ਮੈਂ ਕੋਈ ਵੀ ਹੈ ਆਪਾਂ ਡਿਸਕਸ ਸਟੇਟਮੈਂਟ ਤੋਂ ਇੱਧਰ ਉੱਧਰ ਹੋਈ ਜਾਂਦੀ ਨਹੀਂ ਮੈਂ ਡਿਸਕਸ ਕੀ ਕਰ ਰਹੇ ਹਾਂ ਆਪਾਂ ਤੁਹਾਨੂੰ ਸਮਝ ਨਹੀਂ ਆ ਰਹੀ ਡਿਸਕਸ ਆਪਾਂ ਇਹ ਕਰ ਰਹੇ ਹਾਂ ਵੀ ਸਿਤਾਰਿਆਂ ਦੀ ਕਿਉਂ ਲੋੜ ਪੈਂਦੀ ਹੈ ਸਿਤਾਰਿਆਂ ਦੀ ਲੋੜ ਉੱਥੇ ਪੈਂਦੀ ਹੈ ਜਿੱਥੇ ਤੁਹਾਡੇ ਕੋਲੇ ਪਤਾ ਬੈਂਕ ਕਰਪਟ ਹੋ ਗਈ ਪਾਰਟੀ ਸਾਡੇ ਕੋਲੇ ਖੜਾ ਕਰਨ ਨੂੰ ਸਾਡੀ ਵੀ ਪਾਰਟੀ ਬੈਂਕ ਕਰਪਟ ਹੈ ਬੰਬੇ ਤੋਂ ਇਹ ਠੀਕ ਹੈ ਇਹ ਇਮਾਨਦਾਰੀ ਵਾਲਾ ਜਵਾਬ ਦਿੱਤਾ ਤੁਸੀਂ ਹਰਜੀਤ ਬੋਲਣ ਜਿੱਥੇ ਅਸੀਂ ਇਹਦਾ ਮਤਲਬ ਨਹੀਂ ਕੀਤੀ ਹੈ ਹਰਜੀਤ ਬੋਲ ਸਾਡੇ ਕੋਲ ਕਿੰਨਾ ਯਾਰ ਸਵਾਲ ਹੈ ਸਿੱਧਾ ਜੇ ਸਵਾਲ ਹੈ ਕਿ ਲੀਡਰਲੈਸ ਹੋ ਗਈਆਂ ਪਾਰਟੀਆਂ ਯੈਸ ਨਹੀਂ ਮੈਂ ਏਰੀਆ ਵਾਈਜ਼ ਏਰੀਆ ਵਾਈਜ਼ ਠੀਕ ਹੈ ਏਰੀਆ ਵਾਈਜ਼ ਮੈਂ ਗੱਲ ਕਰ ਏਰੀਆ ਵਾਈਜ਼ ਨਾ ਮੈਂ ਖਾਲੀ ਸਾਹਿਬ ਦੀ ਗੱਲ ਤੋਂ ਸਹਿਮਤ ਹਾਂ ਨਾ ਮੈਂ ਸੰਧੂ ਸਾਹਿਬ ਦੀ ਗੱਲ ਤੋਂ ਸਹਿਮਤ ਹਾਂ ਅਗਰ ਇੱਕ ਡਾਕਟਰ ਇਲੈਕਸ਼ਨ ਲੜ ਸਕਦਾ ਹੈ ਉਹ ਵੀ ਪ੍ਰੋਫੈਸ਼ਨਲ ਹੈ ਉਹਦੇ ਆਪਣਾ ਪ੍ਰੋਫੈਸ਼ਨ ਚੱਲਦਾ ਹੈ ਉਹ ਪੋਲਿਟਿਕਸ ਕਿਉਂ ਆ ਰਿਹਾ ਇੱਕ ਵਕੀਲ ਇਲੈਕਸ਼ਨ ਆ ਕੇ ਲੜ ਸਕਦਾ ਹੈ ਇੱਕ ਬਿਜ਼ਨਸਮੈਨ ਆ ਕੇ ਇਲੈਕਸ਼ਨ ਲੜ ਸਕਦਾ ਹੈ ਇੱਕ ਅਲਕਮਿਸਟ ਵਾਲਾ ਜਿਹੜਾ ਬਿਜ਼ਨਸਮੈਨ ਸੀਗਾ ਉਹ ਕਲਕੱਤਾ ਤੋਂ ਜਾ ਕੇ ਵੈਸਟ ਬੰਗਾਲ ਤੋਂ ਜਾ ਕੇ ਰਾਜਸਭਾ ਮੈਂਬਰ ਬਣ ਕੇ ਆ ਸਕਦਾ ਹੈ ਅਤੇ ਮਤਲਬ ਇੱਕ ਜਿਹੜਾ ਐਕਟਰ ਹੈ ਜਾਂ ਜਿਹੜਾ ਪਲੇਅਰ ਹੈ ਉਹ ਕਿਉਂ ਨਹੀਂ ਇਲੈਕਸ਼ਨ ਲੜ ਸਕਦਾ ਉਹ ਵੀ ਇਸ ਦੇਸ਼ ਦਾ ਵੋਟਰ ਹੈ ਉਹਦਾ ਮਨਾਈ ਨਹੀਂ ਹੈਗੀ ਭੁੱਲਰ ਸਾਹਿਬ ਇਹ ਡਿਬੇਟ ਕਰਨ ਦੀ ਕਿਹਨਾਂ ਚੁਣੇ ਨਾ ਅਗਰ 545 ਇਲੈਕਸ਼ਨ ਲੜ ਉਹ ਵੀ 25 ਸਾਲ ਹੋ ਗਏ ਪਾਰਟੀ ਕੰਮ ਕਰਦੇ ਹੋ ਇੱਕ ਮਿੰਟ ਭੁੱਲਰ ਸਾਹਿਬ ਗੱਲ ਪੂਰੀ ਗੱਲ ਪੂਰੀ ਕਰ ਲਿਓ ਹਾਂਜੀ ਭੁੱਲਰ ਸਾਹਿਬ ਤੁਹਾਨੂੰ ਪਾਰਟੀ ਦੇ ਵਿੱਚ 20 25 ਸਾਲ ਹੋ ਗਏ ਉਹਨਾਂ ਨੂੰ ਅੱਜ ਐ ਟਿਕਟ ਦਿੱਤੀ ਜਾਂਦੀ ਐ ਕਰਕੇ ਤੁਹਾਡੇ ਜੀ ਮੈਂਬਰਸ਼ਿਪ ਦਿੱਤੀ ਜਾਂਦੀ ਐ ਉਦੋਂ ਬਾਅਦ ਸ਼ਾਮ ਨੂੰ ਟਿਕਟ ਅਨਾਉਂਸ ਹੋ ਜਾਂਦੀ ਐ ਤੁਹਾਡੇ ਦਿਲ ਤੇ ਸੱਟ ਨਹੀਂ ਵੱਜਦੀ ਮੈਂ ਗੱਲ ਪੂਰੀ ਕਰਨ ਦੋ ਮੈਨੂੰ ਤੁਸੀਂ ਜੀ 545 ਸੀਟਾਂ ਨੇ ਲੋਕ ਸਭਾ ਦੀਆਂ ਜਿੱਥੇ ਅੱਜ ਗੱਲ ਚੱਲ ਰਹੀ ਹੈ ਔਰ 545 ਸੀਟਾਂ ਦੇ ਵਿੱਚੋਂ ਅਗਰ 10 ਸੀਟਾਂ ਦੇ ਉੱਤੇ ਕੋਈ ਸੈਲੀਬ੍ਰਿਟੀਜ਼ ਲੜ ਰਹੇ ਨੇ ਇਲੈਕਸ਼ਨ ਕਿੰਨੀਆਂ ਹੋਈਆਂ 2% ਸੀਟਾਂ ਹੋ ਗਈਆਂ ਤੁਹਾਡੀਆਂ ਠੀਕ ਹੈ ਕੀ 2% ਸੀਟਾਂ ਦੇ ਉੱਤੇ ਵੀ ਐਸੇ ਲੋਕ ਨਹੀਂ ਆ ਕੇ ਇਲੈਕਸ਼ਨ ਲੜ ਸਕਦੇ ਜਿਹੜਾ ਇਸ ਦੇਸ਼ ਦਾ ਹਿੱਸਾ ਨੇ ਸਾਰੇ ਲੜ ਸਕਦੇ ਆ ਠੀਕ ਹੈ ਸਾਰੇ ਲੜ ਸਕਦੇ ਆ ਸਵਾਲ ਇਹ ਆ ਵੀ ਪਾਰਟੀ ਸਵੇਰੇ ਜੁਆਇਨ ਕਰੋ ਸ਼ਾਮ ਨੂੰ ਟਿਕਟ ਦੇ ਦਿਓ ਇਸ ਤਰ੍ਹਾਂ ਜਿਹੜਾ ਧਰਮਿੰਦਰ ਪਰਿਵਾਰ ਹੈ ਚਾਹੇ ਹੇਮਾ ਮਾਲਨੀ ਨੇ ਚਾਹੇ ਧਰਮਿੰਦਰ ਨੇ ਇਹ ਕੋਈ ਅੱਜ ਦੇ ਬੀਜੇਪੀ ਨਾਲ ਜੁੜੇ ਨਹੀਂ ਹੈਗੇ ਇਹ ਪੁਰਾਣੇ ਜੁੜੇ ਹੋਏ ਹਨ ਹੇਮਾ ਮਾਲਨੀ ਦੀ ਕੋਈ ਇਹ ਪਹਿਲੀ ਇਲੈਕਸ਼ਨ ਨਹੀਂ ਜੇ ਵਿਨੋਦ ਖੰਨਾ ਇਲੈਕਸ਼ਨ ਲੜੀ ਸੀ ਤਾਂ ਉਹਨੇ ਵੀ ਅੱਗੇ ਇਲੈਕਸ਼ਨਾਂ ਲੜੀਆਂ ਸਿਮਰਤੀ ਇਰਾਨੀ ਅਗਰ ਆਈ ਉਹ ਵੀ ਇਲੈਕਸ਼ਨ ਲੜੀ ਔਰ ਪੋਲੀਟੀਕਲੀ ਉਹ ਅੱਜ ਤੁਸੀਂ ਉਹਦਾ ਸਟੇਟਸ ਦੇਖੋ ਤੁਸੀਂ ਜੇ ਸ਼ਤਰੂਘਨ ਸਿਨਹਾ ਆਏ ਸੀਗੇ ਸ਼ਤਰੂਘਨ ਸਿਨਹਾ ਨੇ ਇਲੈਕਸ਼ਨਾਂ ਲੜੀਆਂ ਉਹ ਵੀ ਫਰੰਟ 'ਤੇ ਆਏ ਇਸ ਲਈ ਕਾਂਗਰਸ ਵੀ ਕਈ ਲੀਡਰ ਨੇ ਜਿਨ੍ਹਾਂ ਨੇ ਆ ਕੇ ਇਲੈਕਸ਼ਨ ਲੜੀ ਇਹ ਨਹੀਂ ਹੈ ਕਿ ਰਾਜ ਬੱਬਰ ਨੇ ਬਾਅਦ ਪਿਛੜਾਂ ਨਹੀਂ ਕੀਤੀਆਂ ਉਹਨੇ ਵੀ ਕੀਤੀਆਂ ਸ਼ਤਰੂਘਨ ਸਿਨਹਾ ਨੇ ਵੀ ਕੀਤੀਆਂ ਹੇਮਾ ਮਾਲਨੀ ਨੇ ਵੀ ਕੀਤੀਆਂ ਆਪਣਾ ਪ੍ਰੋਫੈਸ਼ਨ ਛੱਡ ਕੇ ਥੋੜਾ ਵੀ ਡਾਕਟਰ ਜਿਹੜਾ ਹੈਗਾ ਅੱਜ ਇਲੈਕਸ਼ਨ ਲੜਦੀ ਐ ਐਮਪੀ ਬਣ ਗਿਆ ਆਪਣੀ ਉਹ ਕਲੀਨਿਕ ਬੰਦ ਕਰ ਦਿੰਦਾ ਬਾਅਦ ਚੋਂ ਕੰਮ ਕਰ ਸਕਦਾ ਨਾ ਹੋਰ ਦੇਖੋ ਕਿਉਂ ਨਹੀਂ ਕਰ ਸਕਦਾ ਜੇ ਡਾਕਟਰ ਕਰ ਸਕਦਾ ਵਕਾਲਤ ਚ ਸਵਾਲ ਚੁੱਕਦੇ ਜੀ ਤੁਸੀਂ ਇੱਕ ਮਿੰਟ ਦੇ ਪਲੇਅਰ ਹੈ ਉਦੋਂ ਬਾਅਦ ਜੀ ਸਿਆਸਤ ਵਿੱਚ ਆ ਗਏ ਜੀ ਫਿਰ ਜੀ ਕਮੇਟੀ ਚੋਂ ਚਲੇ ਗਏ ਇਹ ਮਤਲਬ ਹੁਣ ਤੁਹਾਡੀ ਸਟੇਟਮੈਂਟ ਦੀ ਬਦਲ ਗਈ ਇੱਕ ਮਿੰਟ ਮੇਰੀ ਗੱਲ ਸੁਣੋ ਜੀ ਬੁੱਲਰ ਸਾਹਿਬ ਸਟੇਟਮੈਂਟ ਇੱਕ ਰੱਖਿਆ ਕਰੋ ਅਗਰ ਤੁਸੀਂ 100% ਜਿਹੜਾ ਹੈਗਾ ਤੁਸੀਂ ਦੁਬਾਰਾ ਵਾਪਸ ਉਧਰ ਚਲੇ ਗਏ ਹੋ ਤੁਸੀਂ ਆਪਕੇ ਲੋਕਾਂ ਚ ਵਿਚਰਨਾ ਹੀ ਨਹੀਂ ਚੋ ਠੀਕ ਹੈ ਇੱਕ ਸਕਿੰਟ ਜੀ ਦਰਸ਼ਕ ਇੱਕ ਮਿੰਟ ਦਰਸ਼ਕ ਸਾਹਿਬ ਯਾਰ ਮੇਰੇ ਨਾਲ ਆ ਰਿਹਾ ਪਲੀਜ਼ ਆ ਰਿਹਾ ਸੰਧੂ ਸਾਹਿਬ ਆ ਸਕਿੰਟ ਦੇ ਰਿਹਾ ਸਾਹਿਬ ਫਿਰ ਜਵਾਬ ਨਹੀਂ ਮਾਰਨ ਲੱਗਾ ਦਰਸ਼ਕ ਸਾਹਿਬ ਅਮਿਤਾਭ ਬੱਚਨ ਸੁਪਰ ਸਟਾਰ ਰਜੇਸ਼ ਖੰਨਾ ਸੁਪਰ ਸਟਾਰ ਦਲੀਪ ਕੁਮਾਰ ਸੁਪਰ ਸਟਾਰ ਅਮਿਤਾਭ ਰਜੇਸ਼ ਖੰਨਾ ਪਹਿਲੀ ਇਲੈਕਸ਼ਨ ਹਾਰ ਜਾਂਦੇ ਅਡਵਾਨੀ ਸਾਹਿਬ ਤੋਂ ਅਮਿਤਾਭ ਬੱਚਨ ਸਾਹਿਬ ਇਲੈਕਸ਼ਨ ਵਿੱਚ ਉਤਰਦੇ ਉਦੋਂ ਬਾਅਦ ਇਲੈਕਸ਼ਨ ਤੋਂ ਪਾਸੇ ਹੋ ਜਾਂਦੇ ਆ ਜਿਹੜੇ ਨੰਬਰ 1 ਆ ਜਿਹੜੇ ਸੁਪਰ ਸਟਾਰ ਰਹੇ ਆ ਉਹਨਾਂ ਨੂੰ ਸਿਆਸਤ ਇੰਨੀ ਰਾਸ ਕਿਉਂ ਨਹੀਂ ਆਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਟਾਈਮ ਆਉਣ 'ਤੇ ਦੇਖ ਕੇ ਵੀ ਕਿਸ ਜਗ੍ਹਾ 'ਤੇ ਮਤਲਬ ਜਿਹੜੀ ਸੀਟ ਜਿਹੜੀ ਉਹ ਜਾ ਰਹੀ ਆ ਪ੍ਰੋਬਲਮ ਹੋ ਰਹੀ ਆ ਜਾਂਦਾ ਜਾਂ ਯੂਜ਼ ਹੋ ਜਾਂਦੇ ਆ ਉਹ ਹੋ ਜਾਂਦੇ ਆ ਕਰਨਾ ਚਾਹੁੰਦੇ ਆ ਮੇਰਾ ਤੁਹਾਨੂੰ ਵੀ ਇੱਕ ਸਵਾਲ ਹੈ ਵੀ ਮੈਨੂੰ ਜਿੱਥੋਂ ਤੱਕ ਕੋਈ ਲੱਗਿਆ ਵੀ ਖਬਰ ਕੋਈ ਲੱਗੀ ਆ ਮਿਲੀ ਆ ਵੀ ਮਤਲਬ ਇਹਨਾਂ ਨੂੰ
ਪੋਲਿਟਿਕਸ ਵਿੱਚ ਆਉਂਦੇ ਆ ਚੋਣ ਲੜਨ ਵਾਸਤੇ ਤਾਂ ਪਾਰਟੀਆਂ ਹੈਲਪ ਕਰਦੀਆਂ ਕਰਦੀਆਂ, ਫਿਲਮਾਂ ਪ੍ਰੋਡਿਊਸ ਕਰਨ ਲਈ ਹੈਲਪ ਤਾਂ ਨਹੀਂ ਕਰਦੀਆਂ। ਮੈਂ ਉਹੀ ਕਹਿੰਦਾ ਵੀ ਮੈਂ ਮਤਲਬ ਇਹ ਕਿਸ ਤਰ੍ਹਾਂ ਦੀ ਹੈਲਪ ਆ, ਕੀ ਇਹਦੇ ਪਿੱਛੇ ਪਿਛੋਕੜ ਹੁੰਦਾ ਵੀ ਬਿਲਕੁਲ ਆ ਕੇ ਬਿਲਕੁਲ 11th ਆਵਰ ਤੇ ਉੱਤੇ ਇਲੈਕਸ਼ਨ ਨੂੰ 10 ਦਿਨ ਰਹਿ ਗਏ ਆ ਔਰ ਸੀਟ 'ਤੇ ਖੜਾ ਕਰ ਦਿੱਤਾ ਜਾਂਦਾ, ਇਹਦੇ ਪਿੱਛੇ ਕੀ ਕਾਰਨ ਹੁੰਦੇ ਆ ਅਤੇ ਇਹਦੇ ਪਿੱਛੇ ਸਿਆਸਤ ਕੀ ਕੰਮ ਕਰਦੀ ਹੈ, ਜਾਂ ਉੱਥੇ ਦੇਖਿਆ ਜਾਂਦਾ ਵੀ ਇਹ ਕੈਂਡੀਡੇਟ ਇੰਨਾ ਜ਼ਿਆਦਾ ਵੀਕ ਹੈ ਤੇ ਉਹਦੀ ਥਾਂ ਤੇ ਉਹਨੂੰ ਖੜਾ ਕੀਤਾ ਜਾਂਦਾ। ਤੁਸੀਂ ਜਿਹੜੇ ਦੋਨੇ ਇੱਕ ਦੂਜੇ ਯੂਜ਼ ਕਰ ਰਹੇ, ਦੋਨੇ ਇੱਕ ਦੂਜੇ ਪਲੇਟਫਾਰਮ ਯੂਜ਼ ਕਰ ਰਹੇ, ਬਿਲਕੁਲ ਬਿਲਕੁਲ। ਹਾਂ ਡਾਕਟਰ ਸੰਧੂ ਬੋਲੋ ਫੜੋ। ਦੇਖੋ ਜੀ, ਇਹ ਪੁਲਰ ਸਾਹਿਬ ਨੇ ਕਿਹਾ ਸੀਗਾ ਵੀ 2% ਸਿਰਫ ਜਿਹੜੇ ਆ ਉਹ ਸੀਟਾਂ ਹੁੰਦੀਆਂ ਜਿਹਨੂੰ ਮਰਜ਼ੀ ਦੇ ਦਿਓ, ਚਾਹੇ ਉਹ ਪੁਰਾਣਾ ਹੈ। ਮਰਜ਼ੀ ਨਹੀਂ, ਮੈਂ ਇਹ ਨਹੀਂ ਕਿਹਾ ਵੀ ਜਿਹਨੂੰ ਮਰਜ਼ੀ ਦੇ ਦਿਓ ਤੁਸੀਂ, ਕੀ ਉਹ ਵੋਟਰ ਨਹੀਂ ਹੈਗੇ? ਜਿਹੜਾ ਕਲਾਕਾਰ ਹੈ ਜਾਂ ਇੱਕ ਪਲੇਅਰ ਹੈ, ਜਿਹੜਾ ਸੈਲੀਬ੍ਰਿਟੀ ਹੈ, ਠੀਕ ਹੈ ਠੀਕ ਹੈ, ਤੁਹਾਡੀ ਸਟੇਟ ਬਣਾ ਲਈ। ਮੈਂ ਬੋਲੋ ਡਾਕਟਰ ਸੰਧੂ ਫਟਾਫਟ, ਵੋਟਰ ਤਾਂ ਹੀ ਲੜਨਗੇ, ਵੋਟਰ ਤੋਂ ਬਗੈਰ ਤਾਂ ਲੜ ਹੀ ਨਹੀਂ ਸਕਦੇ, ਇੰਨਾ ਕਾਮਨ ਸੈਂਸ ਸਭ ਨੂੰ ਹੁੰਦੀ ਹੈ। ਚਲੋ ਦੋਵੇਂ ਬੈਠੇ, 2% ਕਿਹੜੇ ਕਲਾਕਾਰ ਨੇ? ਨਹੀਂ ਜੀ, ਇੱਕ ਮਿੰਟ ਇਲਾਕੇ ਦਾ ਕੀਤਾ। ਆਲ ਆਫ ਯੂ ਪਲੀਜ਼, ਇੱਕ ਮਿੰਟ। ਮੈਂ ਪੁੱਛ ਲਵਾਂ, 2% ਤੁਹਾਡਾ ਸਵਾਲ ਲਊਂਗਾ। ਟੋਟਲ ਸਾਰੇ ਮੁਲਕ 125 ਕਰੋੜ ਬੰਦਿਆਂ ਦੇ ਰੈਪਰਜ਼ੈਂਟੇਟਿਵ ਕਿੰਨੇ ਆ ਪਾਰਲੀਮੈਂਟ 'ਚ? 540-45, ਠੀਕ ਹੈ ਜੀ। 545 2% ਕੱਢ ਕੇ ਧਰ ਦਿਓ, ਕਿਉਂ ਫਿਰ ਕੀ ਹੋਊਗਾ? ਉਹ ਵੀ ਵੋਟਰ ਹੈ, ਅਤੇ ਵੋਟਰ ਤਾਂ ਵੀ ਬੈਠਾ ਵੀ ਬੈਠਾ, ਇਹਨਾਂ ਨੂੰ ਦੇ ਦਿਓ ਟਿਕਟਾਂ, ਇਹਨਾਂ ਦਾ ਨਹੀਂ ਹੱਕ ਬਣਦਾ? ਸੈਲੀਬ੍ਰਿਟੀ ਦਾ ਕਿਉਂ ਬਣੇ ਲਾਸਟ 11th ਆਵਰ 'ਤੇ? ਵਾਈ ਨੋਟ ਅਦਰ ਪੀਪਲ ਐਟ ਦੀ 11th ਆਵਰ? ਵਾਈ ਨੋਟ ਸੰਬੜੀ ਫਰੋਮ ਦ ਕੰਸਟੀਚੁਐਂਸੀ? ਮੈਂ ਇਹ ਤਾਂ ਹੀ ਔਰ ਮਿਲਾ ਦਾ ਵੀ ਮੈਂ ਉਂਗਲ ਚੱਕੀ ਹੈ ਕਿ ਬੈਂਕਰਪਸੀ ਜਦੋਂ ਕਿਸੇ ਪਾਰਟੀ ਦੀ ਕਿਸੇ ਏਰੀਏ 'ਚ ਹੋ ਜਾਂਦੀ ਹੈ, ਉੱਥੇ ਕੋਈ ਇਹਨਾਂ ਕੋਲ ਬੰਦਾ ਲੱਭਦਾ ਨਹੀਂ ਜਿਹਦਾ ਵਜੂਦ ਇਹੋ ਜਿਹਾ ਹੋਵੇ, ਫਿਰ ਉੱਥੇ ਇਹ ਸਤਾਰਾ ਲਿਆਉਂਦੇ ਆ। ਇਹ ਸਤਾਰੇ ਜ਼ਮੀਨ 'ਤੇ ਕਦੇ ਆਏ ਅੱਜ ਤੱਕ? ਸਤਾਰੇ ਸਮਾਨ 'ਚ ਹੁੰਦੇ ਆ, ਇਹ ਜ਼ਮੀਨ 'ਤੇ ਧਰਤੀ 'ਤੇ ਲਿਆਉਣੇ ਪੈਂਦੇ ਇਹਨਾਂ ਨੂੰ, ਮਜਬੂਰੀ ਹੈ ਹਰ ਇੱਕ ਪਾਰਟੀ ਦੀ, ਠੀਕ ਹੈ, ਕਿ ਉਹਨਾਂ ਦੀ ਪਾਪੂਲੈਰਿਟੀ ਨੂੰ ਯੂਜ਼ ਕਰਕੇ ਫਿਰ ਉਹਨਾਂ ਨੂੰ ਹੋਰ ਥਾਂ ਤੱਕਦੇ ਆ ਵੀ ਉੱਥੇ ਜਾ ਕੇ ਪ੍ਰਚਾਰ ਕਰੋ। ਮੈਂ ਇੱਕ ਛੋਟਾ ਬ੍ਰੇਕ ਲਵਾਂ, ਖਾਲੇ ਸਾਹਿਬ ਆ ਰਹੇ ਵਾਪਸ, ਇੱਕ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। ਸਿਆਸਤ ਨੂੰ ਸਤਾਰਿਆਂ ਦੀ ਲੋੜ ਕਿਉਂ ਪੈਂਦੀ ਹੈਗੀ, ਇਹ ਸਵਾਲ 'ਤੇ ਅਸੀਂ ਡਿਬੇਟ ਕਰ ਰਹੇ ਹਾਂ, ਅਤੇ ਸਤਾਰਿਆਂ ਨੂੰ ਸਿਆਸੀ ਬ੍ਰੇਕ ਦੀ ਲੋੜ ਕਿਉਂ ਪੈ ਹੈਗੀ, ਇਹ ਸਵਾਲ ਬੜਾ ਮਹੱਤਵਪੂਰਨ ਹੈ। ਦਰਸ਼ਨ ਹੋਲਕਰਾਂ ਨੇ ਚੁੱਕਿਆ ਹੈਗਾ ਕਿ ਕਿਤੇ ਨਾ ਕਿਤੇ ਦੋਨੋਂ ਇੱਕ ਦੂਜੇ ਪਲੇਟਫਾਰਮ ਨੂੰ ਵਰਤ ਰਹੇ ਹੈਗੇ ਆ, ਅਤੇ ਉਸ ਪਲੇਟਫਾਰਮ ਵਿੱਚ ਇਹ ਪੋਲੀਟੀਕਲ ਮਾਈਲੇਜ ਦੇ ਨਾਲ ਪੈਸਾ ਬਹੁਤ ਵੱਡੀ ਚੀਜ਼ ਹੈਗੀ ਹੈ, ਅਤੇ ਜਦੋਂ ਪੈਸੇ ਵਾਲੀ ਚੀਜ਼ ਵਿੱਚ ਆ ਜਾਂਦੀ ਹੈ ਤਾਂ ਫਿਰ ਸਿਆਸਤ ਦਾ ਮਤਲਬ ਬਦਲ ਜਾਂਦਾ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਾਂਗੇ ਜ਼ਰੂਰ। ਅਸੀਂ ਸਵਾਲ ਇੱਕੋ ਪੁੱਛ ਰਹੇ, 2019 ਦੀਆਂ ਚੋਣਾਂ ਵਿੱਚ ਨੇਤਰੇ ਸਤਾਰਿਆਂ ਦੀ ਸਿਆਸਤ 'ਤੇ ਕਿੰਨਾ ਯਕੀਨ ਕਰੀਏ? ਮੁਹੰਮਦ ਖਾਲਿਦ ਸਾਹਿਬ, ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਸ਼ਬਦ ਵਰਤਿਆ ਸੀਗਾ, ਇਹਨਾਂ ਸਤਾਰਿਆਂ ਨੂੰ ਪੋਲੀਟੀਕਲ ਬ੍ਰੇਕ ਦੀ ਜ਼ਰੂਰਤ ਕਿਉਂ ਪੈਂਦੀ ਹੈ? ਕਰੀਅਰ ਖਤਮ ਹੋਣ ਵਾਲਾ ਹੁੰਦਾ ਜਾਂ ਕਰਜ਼ਾਈ ਹੁੰਦੇ ਆ, ਵਜ੍ਹਾ ਹੈ ਕੀ ਹੈ? ਦੇਖੋ, ਪਹਿਲੀ ਤਾਂ ਚੀਜ਼ ਇਹ ਹੈਗਾ ਵੀ ਜਿੰਨੇ ਵੀ ਸਤਾਰੇ ਇਲੈਕਸ਼ਨ ਲੜਦੇ ਆ ਜਾਂ ਟਿਕਟਾਂ ਦਿੱਤੀਆਂ ਜਾਂਦੀਆਂ, ਕਿਸੇ ਵੀ ਪੋਲੀਟੀਕਲ ਪਾਰਟੀ ਦਿੰਦੀ ਹੈ ਟਿਕਟ, ਉਹਨਾਂ ਨੂੰ ਕੋਈ ਮਨਾਹੀ ਨਹੀਂ ਹੈ ਇਲੈਕਸ਼ਨ ਲੜਨ ਦੀ। ਉਹ ਇੱਕ ਅਲੱਗ ਇਸ਼ੂ ਹੈ ਕਿ ਕਿਹਨੂੰ ਸਮਝਿਆ ਜਾਂਦਾ ਵੀ ਟਿਕਟ ਦਿੱਤੀ ਜਾਵੇ, ਕਿੱਥੋਂ ਦਿੱਤੀ ਜਾਵੇ, ਲੇਕਿਨ ਕਮਿਟਮੈਂਟ ਦਾ ਲੈਵਲ ਇਹ ਹੈਗਾ ਕਿ ਹੁਣ ਹੰਸਰਾਜ ਹੰਸ ਨੂੰ ਫੋਰ ਐਗਜ਼ਾਮਪਲ ਦਿੱਲੀ ਤੋਂ ਟਿਕਟ ਦਿੱਤੀ ਹੈ, ਉਦੋਂ ਜਲੰਧਰ ਤੋਂ ਵੀ ਕਹਿ ਰਹੇ ਸੀਗੇ ਵੀ ਸ਼ਾਇਦ ਜਲੰਧਰ ਤੋਂ ਟਿਕਟ ਦਿੱਤੀ ਜਾਵੇ, ਹੁਸ਼ਿਆਰਪੁਰ, ਯਾਨੀ ਕਿ ਕਿੱਥੋਂ ਮਰਜ਼ੀ ਖੜਾ ਦੇਵੇ ਬਿਕੋਜ਼ ਇਜ਼ ਅ ਸੈਲੀਬ੍ਰਿਟੀ, ਇਸ ਕਰਕੇ ਉਹਨੂੰ ਕਿੱਥੋਂ ਮਰਜ਼ੀ ਖੜਾ ਕਰਦਾ, ਉਹਦੀ ਪ੍ਰੈਜੈਂਸ ਉਹਦੇ ਫੇਸ ਨੂੰ ਅਸੀਂ ਬਣਾ ਸਕਦੇ ਹਾਂ। ਦੂਸਰੀ ਚੀਜ਼, ਆਪਾਂ ਨੂੰ ਐਨਾਲਿਸਿਸ ਜ਼ਰੂਰ ਕਰਨਾ ਪਏਗਾ ਕਿ ਕਿੰਨੇ ਕੁ ਸਤਾਰੇ ਆਪਣੇ ਪੀਕ ਕੈਰੀਅਰ ਦੇ ਉੱਪਰ ਛੱਡ ਕੇ ਰਾਜਨੀਤੀ ਦੇ ਵਿੱਚ ਆਏ, ਕਿਆ ਕੋਈ ਆਇਆ, ਜਾਂ ਉਸ ਵੇਲੇ ਹੀ ਆਉਂਦੇ ਹੈ ਜਿਸ ਵੇਲੇ ਉਹਨਾਂ ਦਾ ਕੈਰੀਅਰ ਡਿਕਲਾਈਨ 'ਤੇ ਹੁੰਦਾ, ਜਿਸ ਵੇਲੇ ਕੈਰੀਅਰ ਡਿਕਲਾਈਨ 'ਤੇ ਹੈ ਉਹਨਾਂ ਦੇ ਆਪਣੇ ਫੀਲਡ ਦੇ ਵਿੱਚ ਉਹਨਾਂ ਦੀ ਪੁੱਛ ਹੈ ਨਹੀਂ ਹੈ, ਘੱਟ ਗਈ ਹੈ, ਜਾਂ ਉਹਨਾਂ ਨੂੰ ਪਤਾ ਅੱਗੇ ਨੂੰ ਹਨੇਰਾ ਹੈ, ਤਾਂ ਇਸ ਕਰਕੇ ਉਹ ਇੱਕ ਨਵਾਂ ਰਾਹ ਚੁਣਦੇ ਹੈ, ਕਿਉਂਕਿ ਸੈਲੀਬ੍ਰਿਟੀ ਹੈ, ਸੈਲੀਬ੍ਰਿਟੀ ਰਹਿਣ ਦੀ ਆਦਤ ਹੈ, ਅਤੇ ਪੋਲੀਟੀਕਲ ਪਾਰਟੀਜ਼ ਨੂੰ ਵੀ ਐਸੇ ਬੰਦਿਆਂ ਦੀ ਲੋੜ ਹੈ। ਉਹ ਇੱਕ ਕੁਇਡ ਪ੍ਰੋਕੋ ਹੋ ਜਾਂਦਾ ਵੀ ਤੇਰੀ ਵਜ੍ਹਾ ਕਰਕੇ ਮੈਨੂੰ ਫਾਇਦਾ, ਮੇਰੀ ਵਜ੍ਹਾ ਕਰਕੇ ਤੈਨੂੰ ਫਾਇਦਾ, ਉਹਦੇ ਉਹਦੀ ਵਜ੍ਹਾ ਕਰਕੇ ਇਹ ਜਿਹੜੇ ਹੈਗੇ ਆ ਇਹ ਆਕਰਸ਼ਿਤ ਹੁੰਦੇ ਹੈ ਪੋਲੀਟਿਕਸ ਦੇ ਵੱਲ, ਔਰ ਪੋਲੀਟਿਕਸ ਦੇ ਵਿੱਚ ਆ ਕੇ ਯੈਸ ਐਵਰੀਬਾਡੀ, ਹਰ ਬੰਦਾ, ਦੇਖੋ ਸੈਲਫ ਇੰਟਰਸਟ ਹਰ ਬੰਦੇ ਦਾ, ਹਰ ਬੰਦਾ ਆਪਣੇ ਸੈਲਫ ਇੰਟਰਸਟ ਦੇ ਮੁਤਾਬਕ ਚੱਲਦਾ, ਚਾਹੇ ਉਹ ਸੈਲੀਬ੍ਰਿਟੀ ਹੈ, ਚਾਹੇ ਨੋਨ ਸੈਲੀਬ੍ਰਿਟੀ ਹੈ, ਚਾਹੇ ਕਾਮਨ ਮੈਨ ਹੈ। ਇਸ ਕਰਕੇ ਉਹ ਇਹ ਦੇਖਦੇ ਆ ਵੀ ਅੱਜ ਮੈਨੂੰ ਕੀ ਫਾਇਦਾ ਹੈਗਾ, ਕਿਸ ਚੀਜ਼ ਦੇ ਵਿੱਚ ਫਾਇਦਾ, ਫਾਇਦਾ ਇਸ ਦੇ ਵਿੱਚ ਇਸ ਚੀਜ਼ ਦੇ ਵਿੱਚ ਹੈਗਾ ਕਿ ਮੈਂ ਪਾਰਲੀਮੈਂਟ ਦੇ ਵਿੱਚ ਚਲਾ ਜਾਊਂਗਾ, ਇਸ ਚੀਜ਼ ਦਾ ਫਾਇਦਾ ਕਿ ਐਡੀ ਵੱਡੀ ਪੋਲੀਟੀਕਲ ਪਾਰਟੀ ਮੇਰੇ ਪਿੱਛੇ ਖੜੀ ਹੈ, ਇਸ ਚੀਜ਼ ਦਾ ਫਾਇਦਾ ਮੈਨੂੰ ਕੋਈ ਪੈਸਾ ਨਹੀਂ ਖਰਚ ਕਰਨਾ ਪੈਣਾ ਇਲੈਕਸ਼ਨ 'ਤੇ, ਯਾਨੀ ਕਿ ਇੰਨਾ ਲੱਖਾਂ ਰੁਪਈਆ ਤਾਂ ਸਿਰਫ ਇਲੈਕਸ਼ਨ ਕਮਿਸ਼ਨ ਹੀ ਅਲਾਓ ਕਰਦਾ, ਇਸ ਤੋਂ ਇਲਾਵਾ ਜਿਹੜਾ ਪੈਸਾ ਖਰਚ ਹੁੰਦਾ ਉਹ ਪੈਸਾ ਜਿਹੜਾ ਹੈਗਾ ਖਰਚ ਨਹੀਂ ਬਣਿਆ, ਸਾਰਾ ਪੋਲੀਟੀਕਲ ਪਾਰਟੀ ਨੇ ਖਰਚ ਕਰਨਾ, ਅਤੇ ਮੈਨੂੰ ਮੁਫਤ ਦੇ ਵਿੱਚ ਬੱਲੇ ਬੱਲੇ ਮੇਰੀ ਵਜ੍ਹਾ ਕਰਕੇ ਮੇਰੀ ਮੇਰੇ ਫੇਸ ਕਰਕੇ ਹੋ ਸਕਦਾ ਇੱਕ ਅੱਧੀ ਹੋਰ ਸੀਟ ਦਾ ਫਾਇਦਾ ਹੋ ਜਾਵੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬਹੁਤ ਬਹੁਤ ਇੰਪੋਰਟੈਂਟ ਸਵਾਲ ਹੈ। ਦਰਸ਼ਕ ਸਾਹਿਬ, ਤੁਸੀਂ ਅਬੋਹਰ ਤੋਂ ਉੱਠ ਕੇ ਹਾਲੀਵੁੱਡ, ਬਾਲੀਵੁੱਡ, ਬੋਲੀਵੁੱਡ ਸਾਰੇ ਕਿਤੇ ਜਾ ਆਏ ਤੁਸੀਂ, ਤੁਹਾਨੂੰ ਨਹੀਂ ਕਿਸੇ ਨੇ ਅਪਰੋਚ ਕੀਤਾ ਵੀ ਔਲਖ ਸਾਹਿਬ ਇਲੈਕਸ਼ਨ ਲੜ ਦਿਓ? ਮੈਂ ਤੁਹਾਡੇ ਤੇ ਪੈਸਾ ਨਹੀਂ ਲਾਉਣਾ ਚਾਹੁੰਦਾ ਕੋਈ, ਹੈ ਕਿ ਚੱਕਰ ਆ ਆ ਗੱਲ ਤੁਸੀਂ ਬਿਲਕੁਲ ਸਹੀ ਕੀ ਹੈ ਪੈਸੇ ਵਾਲੀ, ਮੇਰੇ ਨਾਲ ਵੀ ਮੇਰੇ ਕੁਝ ਦੋਸਤ ਮਿੱਤਰ ਯੂ
ਪਾਰਟੀਆਂ ਆਈਆਂ ਉਹਨਾਂ ਨੇ ਯੂਜ਼ ਹੀ ਕੀਤਾ ਹੈ, ਮਤਲਬ ਇੱਕ ਦੂਜੇ ਨਾਲ ਹੀ ਲੜੀ ਗਏ ਨੇ, ਆਮ ਬੰਦਾ ਉੱਥੇ ਹੀ ਖੜਾ ਜੀ। ਤੁਸੀਂ ਕਲਾਕਾਰਾਂ ਨਾਲ ਕੰਮ ਕੀਤਾ ਦਰਸ਼ਕਾਂ ਲਈ? ਹਾਂਜੀ ਹਾਂਜੀ। ਕੋਈ ਤਾਂ ਇਹਨਾਂ ਵਿੱਚੋਂ ਸੰਜੀਦਾ ਕਲਾਕਾਰ ਹੋਊਗਾ ਨਾ, ਮੇਰੇ ਕੋਲ ਬੜੀ ਲੰਬੀ ਲਿਸਟ ਹੈ, ਉਹਨਾਂ 'ਚ ਕੋਈ ਤਾਂ ਸੰਜੀਦਾ ਕਲਾਕਾਰ ਹੋ ਜਿਹੜਾ ਜ਼ਮੀਨ 'ਤੇ ਉੱਥੇ ਕੰਮ ਕਰਦਾ ਰਿਹਾ, ਸਮਾਜ ਸੇਵਾ ਕਰਦਾ ਰਿਹਾ, ਕੋਈ ਤਾਂ ਹੋਊਗਾ। ਨਹੀਂ, ਸਮਾਜ ਸੇਵਾ ਅਸੀਂ ਸਾਰੇ ਜਿਹੜੇ ਜਿੰਨੇ ਵੀ ਕਲਾਕਾਰ ਹੁੰਦੇ ਅੰਦਰੋਂ ਸੌਫਟ ਹਾਰਟਡ ਹੁੰਦੇ, ਅਸੀਂ ਤੁਸੀਂ ਦੇਖਿਆ ਹੋਊਗਾ ਸਾਡੇ ਵੀਡੀਓ ਵਗੈਰਾ ਕਲਾਕਾਰਾਂ ਦੇ ਆਉਂਦੇ, ਨੋਰਮਲ ਕੋਈ ਵੀ ਕਿਸੇ ਜਗ੍ਹਾ ਮਿਸ ਹੈਪਨ ਹੁੰਦਾ, ਅਸੀਂ ਜਿੰਨਾ ਕੁ ਹੋ ਸਕਦਾ ਫਾਈਨੈਂਸ਼ੀਅਲ ਜਾਂ ਉੱਥੇ ਜਾ ਕੇ ਹੈਲਪ ਕਰਦੇ ਹਾਂ ਸਾਰੇ। ਪਰ ਗੱਲ ਜਦੋਂ ਆ ਜਾਂਦੀ ਹੈ ਇਲੈਕਸ਼ਨ ਦੀ, ਇਲੈਕਸ਼ਨ ਵਾਸਤੇ ਕਿਸੇ ਕਲਾਕਾਰ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਜਾ ਕੇ ਕਿਤੇ ਲੜੇ, ਇਹਦੇ ਪਿੱਛੇ ਜ਼ਰੂਰ ਫਾਈਨੈਂਸ਼ੀਅਲ ਜੇ ਕੋਈ ਹੈਲਪ ਹੁੰਦੀ ਹੈ ਤਾਂ ਜ਼ਰੂਰ ਲੜਦੇ ਨੇ। ਉਹੀ ਗੱਲ ਆ ਗਈ ਵੀ ਜਦੋਂ ਹੁਣ ਕਹਿ ਲਓ ਵੀ ਕੰਮ ਨਹੀਂ ਹੈਗਾ ਕਿਸੇ ਕਲਾਕਾਰਾਂ ਕੋਲ, ਅਤੇ ਉਹਨਾਂ ਨੂੰ ਜਿਵੇਂ ਪਾਰਟੀ ਸੋਚਦੀ ਹੈ ਵੀ ਇਹਦੇ ਕੋਲ ਕੰਮ ਨਹੀਂ ਹੈਗਾ, ਆਪਸ 'ਚ ਸਮਝੌਤਾ ਕਰਕੇ ਇਹਨੂੰ ਕੰਮ ਨਾ ਹੋਣਾ, ਕਰਜਾਈ ਹੋਣਾ, ਦੋ ਚੀਜ਼ਾਂ ਇਕੱਠੀਆਂ ਜੁੜਦੀਆਂ ਕਿ ਨਹੀਂ? ਜੁੜਦੀਆਂ ਜੁੜਦੀਆਂ। ਹਾਂਜੀ ਹਾਂਜੀ ਸੰਧੂ ਸਾਹਿਬ, ਦੇਖੋ ਇੱਕ ਚੀਜ਼ ਪਤਾ ਨਹੀਂ ਆਪਾਂ ਕਿਉਂ ਸਾਰੇ ਭੁੱਲ ਰਹੇ ਹਾਂ, ਔਲਖ ਸਾਹਿਬ ਵੀ ਭੁੱਲ ਰਹੇ ਹੈ, ਪੀਕ ਆਫ ਦੀ ਕਰੀਅਰ 'ਤੇ ਸੁਨੀਲ ਦੱਤ ਆਇਆ ਸੀ। ਸੁਨੀਲ ਦੱਤ ਨੇ ਪਦ ਯਾਤਰਾ ਵੀ ਕੱਢੀਆਂ, ਸੁਨੀਲ ਦੱਤ ਨੇ ਆਪਦਾ ਕਿਰਦਾਰ ਔਰ ਕਰੈਕਟਰ ਪੋਲੀਟਿਕਸ ਦੇ ਵਿੱਚ ਵੀ ਅਤੇ ਬਾਲੀਵੁੱਡ ਦੇ ਵਿੱਚ ਵੀ ਇੰਨਾ ਪਾਏਦਾਰ ਬਣਾਇਆ ਕਿ ਉਹ ਇੱਕ ਸਿੰਬਲ ਬਣ ਗਿਆ ਸੀਗਾ ਕਿ ਸੈਲੀਬ੍ਰਿਟੀ ਜੇ ਪੋਲੀਟਿਕਸ ਜਾਵੇ ਤਾਂ ਕਿਹੋ ਜਾਵੇ, ਜੇ ਪੋਲੀਟੀਸ਼ੀਅਨ ਸੈਲੀਬ੍ਰਿਟੀ ਬਣੇ ਤਾਂ ਕਿਹੋ ਜਾਵੇ। ਇਹ ਨਹੀਂ ਹੈ ਕਿ ਹਰ ਜਗ੍ਹਾ 'ਤੇ ਹਰ ਬੰਦਾ ਮਾੜਾ ਹੁੰਦਾ, ਪੀਪਲ ਹੈਵ ਡਨ ਅ ਲੋਟ ਆਫ ਵਰਕ, ਲਾਈਕ ਆਈ ਸੈਡ ਅਨਿਲ ਕਪੂਰ ਦੀ ਇੱਕ ਪਿਕਚਰ ਇੱਕ ਦਿਨ ਦਾ ਮੁੱਖ ਮੰਤਰੀ ਦੇ ਵਿੱਚ ਕਾਫੀ ਲੋਕਾਂ ਦੇ ਉੱਤੇ ਮਨ 'ਤੇ ਇਹ ਆਇਆ ਵੀ ਯਾਰ ਇਮਾਨਦਾਰੀ ਨਾਲ ਵੀ ਕੰਮ ਹੋ ਸਕਦਾ ਜੇ ਮਤਲਬ ਭਾਵੇਂ ਫਿਲਮ 'ਚ ਕੀਤਾ। ਉਹ ਠੀਕ ਉਹ ਠੀਕ ਹੈ, ਉਹ ਰੀਅਲ ਪੋਲੀਟਿਕਸ ਵਿੱਚ ਕਦੇ ਹੋ ਸਕਦਾ? ਵਾਈ ਨਾਟ, ਯੈਸ। ਜਿਹੜੇ ਲੋਕ ਬੈਠੇ ਆ ਜਿਹਨਾਂ ਨੂੰ ਭੇਡਾਂ ਸਮਝਦੇ ਆ, ਹੁਣ ਗੁਰਦਾਸਪੁਰ ਦੀਆਂ ਭੇਡਾਂ ਜਿਹੜੀਆਂ ਉਹਨਾਂ ਨੂੰ ਗੱਡਰੀਆਂ 'ਤੇ ਭੇਜ ਰਹੀ ਹੈ ਬੀਜੇਪੀ, ਸਨੀ ਦਿਓਲ ਰੰਗ ਬਰੰਗਾ, ਉਹਨਾਂ ਨੂੰ ਨਹੀਂ ਪਤਾ ਲੋਕਾਂ ਨੂੰ ਵੀ ਇਹ ਕਰਜਾਈ ਹੋਇਆ ਹੋਇਆ, ਉਹਨਾਂ ਨੂੰ ਨਹੀਂ ਪਤਾ ਵੀ ਇਹਨੂੰ ਫਿਲਮ ਨਹੀਂ ਕੋਈ ਮਿਲ ਰਹੀ, ਠੀਕ ਹੈ ਜੀ, ਉਹਨਾਂ ਨੇ ਤਾਂ ਸੈਲਫੀਆਂ ਕਰਾਉਣੀਆਂ। ਤੁਹਾਨੂੰ ਪਤਾ ਵੀ ਸਨੀ ਦਿਓਲ ਕਰਜਾਈ? ਮੈਂ ਖੜੇ ਉਹਦੀ ਬੈਲੈਂਸ ਸ਼ੀਟ ਦੇਖ ਕੇ ਆਏ ਆ। ਚਲੋ ਮੈਂ ਗੱਲ ਕਰ ਲੈਂਦਾ, ਤੁਸੀਂ ਕਰ ਲਓ ਕਰ ਲਿਓ ਤੁਸੀਂ ਯਾਰ, ਵਿਚ ਨਾ ਬੁਲਿਆ ਕਰੋ, ਹੁਣ ਤੋਂ ਭਜਣਾ ਤੂੰ ਮੇਰੇ ਜਾਖਰ ਤੋਂ ਕਿ ਲੈਣਾ? ਠੀਕ ਹੈ, ਤੂੰ ਮੈਨੂੰ ਬੋਲੋ ਤੁਸੀਂ ਸਨੀ ਦਿਓਲ ਕਿਉਂ ਜਾਣਾ? ਇੱਕ ਮਿੰਟ ਪਲੀਜ਼ ਪਲੀਜ਼ ਯਾਰ, ਤੂੰ ਸਨੀ ਦਿਓਲ ਕਿਉਂ ਜਾਣਾ? ਪਲੀਜ਼ ਇੱਕ ਮਿੰਟ, ਨਾਟ ਇਸ ਟਾਈਮ। ਸੰਧੂ ਸਾਹਿਬ ਸੰਧੂ ਸਾਹਿਬ, ਜਿਹੜੇ ਜਿਹੜੇ ਇਲਜ਼ਾਮ ਤੁਸੀਂ ਲਾ ਰਹੇ ਹੋ ਬਹੁਤ ਗੰਭੀਰ, ਬਹੁਤ ਗੰਭੀਰ ਇਲਜ਼ਾਮ ਲਾ ਰਹੇ ਹੋ ਤੁਸੀਂ। ਮੈਂ ਹਰ ਗੱਲ ਦੇ ਵਿੱਚ ਸਬੂਤ ਹੈਗਾ, ਮੈਂ ਕਹਿੰਦਾ ਇਹ ਕਹੀ ਜਾਣ ਵੀ ਬੜਾ ਅਮੀਰ ਆ ਜੀ, ਮੈਂ ਕਹਿੰਦਾ ਵੀ ਉਹਨੂੰ ਨਹੀਂ ਫਿਲਮ ਮਿਲ ਰਹੀ ਹੈ, ਫੈਕਟ ਹੈ। ਤੁਸੀਂ ਦਿਖਾ ਦਿਓ ਕਿਹੜੀਆਂ ਪਿਕਚਰਾਂ 'ਚ ਆ ਰਿਹਾ ਉਹਦੇ ਭਰਾ ਨੂੰ ਕਿੰਨੀਆਂ ਫਿਲਮਾਂ ਮਿਲ ਰਹੀਆਂ, ਇਹ ਤਿੰਨੇ ਪਿਓ ਪੁੱਤ ਇਕੱਠੇ ਹੋ ਕੇ ਦੋ ਫਿਲਮਾਂ ਬਣਾਈਆਂ ਨੇ ਤਾਂ ਉਹ ਵੀ ਫਲੋਪ ਹੋ ਗਈਆਂ। ਦੀਦਾ ਨੀ ਇੰਟੈਲੀਜੈਂਟ ਬੰਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਫਿਲਮਾਂ ਤੇ ਖਰਚਾ ਹੁੰਦਾ ਤੇ ਪੈਸੇ ਬਣੇ ਨਹੀਂ ਤੇ ਕਰਜਾਈ ਹੋਣਾ, ਇਹਦੇ ਵਿੱਚ ਪ੍ਰੂਫ ਦੀ ਕੀ ਲੋੜ? ਤੁਹਾਨੂੰ ਵੀ ਐਂ ਲੱਗਦਾ ਕਿ ਪੈਸਾ ਇਹਨਾਂ ਨੂੰ ਦਿੱਤਾ ਜਾ ਰਿਹਾ ਸਤਾਰੇ ਜਿੰਨੇ ਵੀ ਪੈਸੇ ਆਦਿਆਂ ਤਰ੍ਹਾਂ ਦਾ ਸਵਾਲ ਹੈ ਨਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਤਾਰਿਆਂ ਦੀ ਪੋਲਿਟਿਕਸ 'ਚ ਕਿਉਂ ਲੋੜ, ਉਲਟਾ ਹੈ ਸਤਾਰਿਆਂ ਨੂੰ ਪੋਲਿਟਿਕਸ ਦੀ ਕਿਉਂ ਲੋੜ? ਅੱਛਾ, ਸਵਾਲ ਇਹ ਹੈ ਪੁੱਲਰ ਸਾਹਿਬ, ਸਵਾਲ ਉਲਟਾ, ਪੈਸੇ ਇਕੱਠੇ ਕਰਨ ਆਉਂਦੇ ਆ ਉਲਟਾ ਕਰ ਦਿਓ ਕਹਿੰਦੇ। ਦੇਖੋ ਗੱਲ ਇਸ ਤਰ੍ਹਾਂ, ਕਾਂਗਰਸ ਦਾ ਇਹ ਰਿਵਾਜ ਹੋਏਗਾ, ਲੇਕਿਨ ਬੀਜੇਪੀ ਦਾ ਇਹੋ ਜਿਹਾ ਕੋਈ ਰਿਵਾਜ ਨਹੀਂ ਹੈਗਾ ਵੀ ਅਸੀਂ ਕੋਈ ਪੈਸੇ ਦੇ ਕੇ ਸਤਾਰਿਆਂ ਨੂੰ ਲੈ ਕੇ ਆ ਰਹੇ ਹਾਂ, ਲੇਕਿਨ ਅਸੀਂ ਇਹ ਕਹਿੰਦੇ ਕਿ ਸਤਾਰਿਆਂ ਨੂੰ ਇਹ ਮੌਕਾ ਮਿਲਣਾ ਚਾਹੀਦਾ ਹੈ। ਫਿਲਮਾਂ ਦੇ ਚਰਚੇ ਸ਼ੁਰੂ ਹੋ ਜਾਂਦੇ ਆ, ਹੁਣ ਸਨੀ ਦਿਓਲ ਦਾ ਨਾਮ ਆਇਆ, ਸਨੀ ਦਿਓਲ ਦਾ ਉਹ 2.5 ਕਿਲੋ ਕਾ ਹਾਥ ਉਹ ਸ਼ੁਰੂ ਹੋ ਗਿਆ, ਫਿਰ ਸਾਰੇ ਸੈਲਫੀਆਂ ਕਰਾਉਣ ਨੂੰ ਤਿਆਰੀ ਕੱਸੀ ਬੈਠੇ ਆ ਵੀ ਕਿੱਦਣ ਸਨੀ ਦਿਓਲ ਨੇ ਗੁਰਦਾਸਪੁਰ ਪਹੁੰਚਣਾ, ਅਜੇ ਬਾਰਡਰ ਪਿਕਚਰ ਹੋਣਗੇ ਇਹ। ਅਸੀਂ ਅਜੇ ਬਾਰਡਰ ਪਿਕਚਰ ਮੈਂ ਆ ਰਿਹਾ, ਉਸ ਸਵਾਲ ਦੇ ਰਿਹਾ, ਦਿਖਾ ਦੋ ਇੱਕ ਮਿੰਟ, ਇੱਕ ਮਿੰਟ ਦਿਖਾ ਲਓ, ਇੱਕ ਮਿੰਟ ਪਲੀਜ਼, ਤੁਸੀਂ ਉਹਨੂੰ ਦਿਖਾ ਦੋ, ਦਿਖਾ ਦੋ ਤੁਸੀਂ ਉਹਨੂੰ ਦਿਖਾ ਦੋ, ਤੁਸੀਂ ਹੇਮਾ ਮਾਲੀ ਦਿਖਾਓਗੇ? ਹੇਮਾ ਮਾਲੀ ਦਿਖਾਉਣਾ ਮੈਂ ਮੰਗ ਲੈਣਾ ਕਿ ਇਹਨਾਂ ਨੇ ਬੇਲਗਾਮ ਕੀਤਾ ਹੋਇਆ ਸਾਰਾ ਕੁਝ। ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਪਾਲੀ ਕੋ ਪੁੱਛ ਰਿਹਾ ਸਵਾਲ, ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ, 2019 ਦੀਆਂ ਚੋਣਾਂ ਵਿੱਚ ਨਿਤਰੇ ਸਿਤਾਰਿਆਂ ਦੀ ਸਿਆਸਤ 'ਤੇ ਕਿੰਨਾ ਯਕੀਨ ਕਰੀਏ? ਯਕੀਨ ਕਰਨ ਵਾਲਾ ਸਵਾਲ ਕੀਤਾ ਸੀ ਅਸੀਂ, ਅਤੇ ਜਦੋਂ ਯਕੀਨ 'ਤੇ ਸਵਾਲ ਉੱਠਦੇ ਆ ਤਾਂ ਫਿਰ ਉਦੋਂ ਪਾਰਟੀਆਂ ਦੇ ਬੁਲਾਰਿਆਂ ਨੂੰ ਗੁੱਸਾ ਵੀ ਆ ਜਾਂਦਾ, ਇਸੇ ਲਈ ਗੁੱਸਾ ਕਾਂਗਰਸ ਦੇ ਬੁਲਾਰਿਆਂ ਨੂੰ ਵੀ ਆਇਆ ਅਤੇ ਉਹ ਬ੍ਰੇਕ ਦੇ ਵਿੱਚ ਹੀ ਚਲੇ ਗਏ ਡਾਕਟਰ ਗੁਰਪ੍ਰੀਤ ਸਿੰਘ ਸੰਧੂ। ਜਦੋਂ ਉਹਨਾਂ ਨੂੰ ਅਸੀਂ ਪੁੱਛਿਆ ਕਿ ਸਨੀ ਦਿਓਲ 'ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਅਤੇ ਉਹਨਾਂ ਇਲਜ਼ਾਮਾਂ ਦੇ ਤੁਹਾਡੇ ਕੋਲ ਕੋਈ ਸਬੂਤ ਹੈ ਕਿਹਾ, ਅਤੇ ਉਦੋਂ ਉਹ ਭੜਕ ਗਏ ਅਤੇ ਉਹ ਬ੍ਰੇਕ ਵਿੱਚ ਹੀ ਚਲੇ ਗਏ, ਕਹਿੰਦੇ ਮੈਂ ਡਿਬੇਟ 'ਚ ਨਹੀਂ ਬੈਠਣਾ ਗਾ ਅਤੇ ਉਹਨਾਂ ਦੀ ਸੀਟ ਖਾਲੀ ਪਈ ਹੈ। ਮੈਂ ਜੋ ਬ੍ਰੇਕ ਲਿੱਤੀ ਸੀ ਉਦੋਂ ਵੀ ਇਸ ਕਰਕੇ ਲਿੱਤੀ ਸੀ ਵੀ ਰੋਲਾ ਸ਼ਾਂਤ ਹੋ ਜਾਵੇ, ਤਾਂ ਪਰ ਰੋਲਾ ਸ਼ਾਂਤ ਨਹੀਂ ਹੋਇਆ, ਬ੍ਰੇਕ ਵਿੱਚ ਵੀ ਪੈਂਦਾ ਰਿਹਾ, ਇਸੇ ਕਾਰਨ ਇਸੇ ਕਰਕੇ ਕਾਂਗਰਸ ਦੇ ਬੁਲਾਰੇ ਇੱਥੋਂ ਚਲੇ ਗਏ ਅਤੇ ਜਿਹੜੇ ਉਸ ਬੁਲਾਰੇ ਨੂੰ ਸੁਣਨਾ ਚਾਹੁੰਦੇ ਸੀਗੇ ਉਹਨਾਂ ਲਈ ਮੈਂ ਖਿਮਾ ਦਾ ਜਾ ਚੁੱਕਿਆ ਕਿ ਉਹ ਬੁਲਾਰੇ ਇੱਥੇ ਹੈ ਨਹੀਂ, ਕਿਉਂਕਿ ਉਹ ਬੁਲਾਰੇ ਨੇ ਜਿਹੜੇ ਸਵਾਲ ਚੁੱਕੇ ਸੀ ਉਹਨਾਂ ਸਵਾਲਾਂ 'ਤੇ ਜੋ ਸਵਾਲ ਪੁੱਛੇ ਜਾਣ ਲੱਗ ਪਏ ਤਾਂ ਫਿਰ ਉਹ ਡਿਬੇਟ ਵਿੱਚੋਂ ਚਲੇ ਗਏ। ਖਾਲਿਦ ਸਾਹਿਬ, ਅਸੀਂ ਸਾਰੀ ਡਿਬੇਟ ਕਰ ਲਈ ਹੈ, ਪਰ ਅਸੀਂ ਜਿਹੜੇ ਸਪੋਰਟਸ ਸਟਾਰ ਹੈਗੇ ਟਾਈਗਰ ਪਟੋਦੀ, ਕਰਨੀ ਸਿੰਘ, ਅਸਲਮ ਸ਼ੇਰ ਖਾਨ, ਮੇਰੇ ਕੋਲ ਬਹੁਤ ਵੱਡੀ ਲਿਸਟ ਹੈਗੀ ਹੈ, ਮੁਹੰਮਦ ਅਰੀਉਦੀਨ, ਸਚਿਨ
ਦੇ ਪੋਲਿਟਿਕਸ ਦੇ ਵਿੱਚ ਜਿਹੜੇ ਆਉਂਦੇ ਆ ਫਿਲਮੀ ਸਿਤਾਰੇ, ਉਹਨਾਂ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ ਨਾ ਕਿ ਨਹੀਂ ਕਰਨਾ? ਨਹੀਂ, ਦੇਖੋ ਜਿਹੜੇ ਖੇਲ ਦੇ ਸਿਤਾਰੇ ਆ ਨਾ, ਉਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਜਿਹਦੇ ਵਿੱਚ ਉਹਨਾਂ ਦੇ ਪੀਕ ਪਰਫੋਰਮੈਂਸ ਹੁੰਦੀ ਹੈ। ਜਿਹੜੇ ਫਿਲਮੀ ਸਿਤਾਰੇ ਹੁੰਦੇ ਆ ਉਹ ਰੋਲ ਅਲੱਗ ਅਲੱਗ ਕਰਕੇ ਰੈਲੀਵੈਂਟ ਬਣੇ ਰਹਿੰਦੇ ਆ। ਵੀ ਅੱਜ ਮੈਂ ਹੀਰੋ ਦਾ ਰੋਲ ਕਰ ਰਿਹਾ, ਕੱਲ੍ਹ ਨੂੰ ਮੈਂ ਸਾਈਡ ਰੋਲ 'ਤੇ ਆ ਗਿਆ, ਪਰਸੋਂ ਨੂੰ ਮੈਂ ਮਦਰ ਦਾ ਰੋਲ ਕਰਨ ਲੱਗ ਗਿਆ, ਚੌਥੇ ਨੂੰ ਮੈਂ ਬ੍ਰਦਰ ਦਾ ਰੋਲ ਕਰਨ ਲੱਗ ਗਿਆ, ਮੇਰੇ ਕੋਲ ਐਡਵਰਟੀਜ਼ਮੈਂਟਸ ਵੀ ਬਹੁਤ ਆ ਰਹੀਆਂ। ਇਸ ਕਰਕੇ ਦੋਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ, ਉਹ ਇੱਕ ਡਿਫਰੈਂਟ ਚੀਜ਼ ਹੈ, ਇੱਕ ਡਿਫਰੈਂਟ ਚੀਜ਼ ਹੈ, ਲੇਕਿਨ ਦੋਨੋਂ ਸੈਲੀਬ੍ਰਿਟੀਜ਼ ਹੈ, ਦੋਨਾਂ ਨੇ ਆਪਣੇ ਆਪਣੇ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ। ਆਪਾਂ ਦੋਨਾਂ ਨੂੰ ਘੱਟ ਅੰਕਲਨ ਨਹੀਂ ਕਰ ਸਕਦੇ ਕਿ ਫਿਲਮੀ ਸਿਤਾਰੇ ਜਿਹੜੇ ਹੈਗੇ ਉਹ ਘੱਟ ਕੰਮ ਕਰਦੇ ਹੈ। ਪਰ ਡਾਕਟਰ ਸੰਧੂ ਹੁਣ ਤਾਂ ਹੈ ਨਹੀਂ, ਚਲੋ ਡਾਕਟਰ ਸੰਧੂ ਇਸ ਗੱਲ 'ਤੇ ਡਿਬੇਟ ਕਰਦੇ ਪਏ ਸੀ ਕਿ ਦੋਨਾਂ ਨੂੰ ਅਸੀਂ ਅਲੱਗ ਅਲੱਗ ਕਰਕੇ ਦੇਖੀਏ। ਉਹਨਾਂ ਦਾ ਆਪਣਾ ਵਿਊ ਪੁਆਇੰਟ ਹੋ ਸਕਦਾ, ਮੇਰਾ ਵਿਊ ਪੁਆਇੰਟ ਇਹ ਹੈਗਾ ਕਿ ਦੇਖੋ ਇੰਡੀਆ ਦਾ ਜਿਹੜਾ ਸੋਫਟ ਡਿਪਲੋਮੇਸੀ ਹੈ ਉਹਦੇ ਵਿੱਚ ਫਿਲਮੀ ਸਿਤਾਰਿਆਂ ਦਾ ਕਿੱਡਾ ਇੰਪੋਰਟੈਂਟ ਰੋਲ ਹੈ। ਜਿਹੜਾ ਸਾਡਾ ਡਾਇਸਪੋਰਾ ਪੂਰੀ ਵਰਲਡ ਦੇ ਵਿੱਚ ਬੈਠਾ ਉਹ ਕਿੰਨਾ ਇੰਡੀਆ ਦੀਆਂ ਫਿਲਮਾਂ ਦੇਖਦਾ, ਜਾਂ ਸਾਡੀਆਂ ਫਿਲਮਾਂ ਚਾਈਨਾ 'ਚ ਚੱਲਦੀਆਂ, ਰਸ਼ੀਆ ਦੇ ਵਿੱਚ ਚੱਲਦੀਆਂ, ਉਹਨਾਂ ਦਾ ਕੰਟਰੀਬਿਊਸ਼ਨ ਹੈ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਫਿਲਮ ਸਿਤਾਰਿਆਂ ਦਾ ਕੰਟਰੀਬਿਊਸ਼ਨ ਨਹੀਂ ਹੈ ਅਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਆਪਾਂ ਡਿਬੇਟ ਇਹ ਕਰ ਰਹੇ ਹਾਂ ਕਿ ਫਿਲਮੀ ਸਿਤਾਰਿਆਂ ਦਾ ਇਸਤੇਮਾਲ ਹੁੰਦਾ ਹੈ, ਜਾਂ ਉਹ ਜੈਨੂਨਲੀ ਪੋਲੀਟਿਕਸ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਹੈ, ਕੰਟਰੀਬਿਊਟ ਕਰਨਾ ਚਾਹੁੰਦੇ ਹੈ, ਜਾਂ ਸਿਰਫ ਫਸਲੀ ਬਟੇਰਿਆਂ ਥੋੜ੍ਹਾ ਚਿਰ ਵਾਸਤੇ ਆਏ, ਜੇ ਗੱਲ ਬਣੀ ਠੀਕ ਹੈ, ਨਹੀਂ ਫਿਰ ਵਾਪਸ ਚਲੇ ਜਾਂਦੇ ਹੈ। ਅਲੱਗ ਅਲੱਗ ਆਪਾਂ ਕਿਸੇ ਵੀ ਚੀਜ਼ ਨੂੰ ਜਨਰਲਾਈਜ਼ ਨਹੀਂ ਕਰ ਸਕਦੇ ਕਿ ਇਸ ਤਰ੍ਹਾਂ ਹੀ ਹੁੰਦਾ। ਅਲੱਗ ਅਲੱਗ ਵਿਅਕਤੀ ਅਲੱਗ ਅਲੱਗ ਵਜ੍ਹਾ ਕਰਕੇ ਰਾਜਨੀਤੀ ਦੇ ਵਿੱਚ ਆਉਂਦੇ ਹੈ, ਔਰ ਕਈ ਲੋਕ ਰਹਿ ਜਾਂਦੇ ਹੈ ਰਾਜਨੀਤੀ ਦੇ ਵਿੱਚ। ਕਈ ਹੁਣ ਹੇਮਾ ਮਾਲਿਨੀ ਦੀ ਫੋਰ ਐਗਜ਼ਾਮਪਲ ਹੈ, ਹੇਮਾ ਮਾਲਿਨੀ ਰਾਜ ਸਭਾ 'ਚ ਆਈ, ਉਸ ਤੋਂ ਬਾਅਦ ਇਲੈਕਸ਼ਨ ਲੜ ਲਿਆ, ਇਲੈਕਸ਼ਨ ਜਿੱਤ ਗਈ, ਹੁਣ ਦੁਬਾਰਾ ਇਲੈਕਸ਼ਨ ਲੜ ਰਹੀ ਹੈ। ਧਰਮਿੰਦਰ ਬੀਕਾਨੇਰ ਤੋਂ ਇਲੈਕਸ਼ਨ ਲੜੇ, ਇੱਕ ਟਰਮ ਰਹੇ, ਲੇਕਿਨ ਐਸਾ ਲੱਗਿਆ ਵੀ ਕੋਈ ਖਾਸ ਗੱਲ ਬਣੀ ਨਹੀਂ, ਉਹਨਾਂ ਨੇ ਛੱਡਤੀ, ਨਹੀਂ ਰਾਸ ਆਈ। ਇਸ ਕਰਕੇ ਸਾਰਿਆਂ ਨੂੰ ਇਕੱਠਾ ਨਹੀਂ। ਹੁਣ ਸੰਨੀ ਦਿਓਲ ਹੈ, ਕੁਐਸਚਨ ਮਾਰਕ ਹੈ, ਹੋ ਸਕਦਾ ਅਗਰ ਜਿੱਤ ਜਾਂਦੇ ਹੈ, ਹੋ ਸਕਦਾ ਉਹ ਰਾਜਨੀਤੀ 'ਚ ਰਹਿਣ, ਅਗਰ ਨਹੀਂ ਜਿੱਤੇ ਹੋ ਸਕਦਾ ਵਾਪਸ ਦੇਖਣ ਵੀ ਨਾ। ਲੇਕਿਨ ਸਵਾਲ ਇਹ ਹੈਗਾ ਕਿ ਅਗਰ ਤੁਸੀਂ ਰਾਜਨੀਤੀ ਦੇ ਵਿੱਚ ਐਂਟਰ ਕਰ ਰਹੇ ਹੋ, ਪੋਲੀਟੀਕਲ ਪਾਰਟੀਜ਼ ਦੇ ਨਾਲ ਆਪਣਾ ਨਾਤਾ ਜੋੜ ਰਹੇ ਹੋ ਕਿਸੇ ਵੀ ਆਈਡੀਓਲੋਜੀ ਦੀ ਵਜ੍ਹਾ ਕਰਕੇ, ਚਾਹੇ ਕਾਂਗਰਸ ਦੀ ਹੈ, ਚਾਹੇ ਬੀਜੇਪੀ ਦੀ ਹੈ, ਚਾਹੇ ਲੈਫਟ ਦੀ ਆਈਡੀਓਲੋਜੀ ਹੈ, ਕਿਸੇ ਵੀ ਪਾਰਟੀ ਨਾਲ ਜਾਂ ਤੁਸੀਂ ਨਾਤਾ ਜੋੜਦੇ ਹੋ, ਤੁਸੀਂ ਲੋਕਾਂ ਨਾਲ ਵੀ ਜੁੜਨਾ ਚਾਹੁੰਦੇ ਹੋ ਜਾਂ ਨਹੀਂ ਜੁੜਨਾ ਚਾਹੁੰਦੇ, ਜਾਂ ਸਿਰਫ ਟੀਸੀ 'ਤੇ ਬੈਠ ਕੇ ਸੈਲੀਬ੍ਰਿਟੀ ਬਣਨਾ ਚਾਹੁੰਦੇ ਹੋ? ਇਹ ਇੰਪੋਰਟੈਂਟ, ਇਹ ਬਹੁਤ ਬਹੁਤ ਇੰਪੋਰਟੈਂਟ ਸਵਾਲ ਹੈ। ਦਰਸ਼ਨਲਕ ਸਾਹਿਬ, ਸਿਤਾਰੇ ਜ਼ਮੀਨ 'ਤੇ ਆਉਂਦੇ ਆ ਕਿ ਨਹੀਂ? ਸਿਤਾਰੇ ਤਾਂ ਜ਼ਮੀਨ 'ਤੇ ਹੁੰਦੇ ਆ ਜੀ, ਪਰ ਇਹਨਾਂ ਨੂੰ ਮੈਨੂੰ ਲੱਗਦਾ ਵੀ ਤਾਂ ਚੱਕ ਦਿੱਤਾ ਜਾਂਦਾ, ਕਹਿ ਦਿੱਤਾ ਜਾਂਦਾ ਵੀ ਅਸਮਾਨ 'ਤੇ ਰਹਿੰਦੇ ਆ। ਹੈ ਤਾਂ ਲੋਕਾਂ 'ਚ ਹੀ ਵਿਚਰਦੇ ਆ, ਪਰ ਜਿਹੜੀ ਗੱਲ ਉਹੀ ਆ ਜਾਂਦੀ ਵੀ ਸਿਆਸਤ ਦੀ ਕਿਸੇ ਵੀ ਕੰਮ ਦਾ ਕੋਈ ਤਜਰਬਾ ਨਹੀਂ ਗਾ ਅਤੇ ਉਹਦੇ ਵਿੱਚ ਮਾਰ ਖਾਂਦਾ ਹੀ ਖਾਂਦਾ ਬੰਦਾ, ਕਿਉਂਕਿ ਆਮ ਲੋਕਾਂ ਨਾਲ ਵਿਚਰਨਾ ਜਿਹੜਾ ਉਹਦੇ ਵਾਸਤੇ ਬੜੀ ਪੇਸ਼ੈਂਸ ਚਾਹੀਦੀ ਹੈ ਲੋਕਾਂ ਦੇ ਕੰਮ ਕਰਨੇ। ਪਰ ਜਿਵੇਂ ਰਾਜ ਬੱਬਰ ਸਾਹਿਬ ਚੱਲ ਰਹੇ ਨੇ, ਹੋਰ ਬੰਦੇ ਕਾਫੀ ਹੈ ਜਿਨ੍ਹਾਂ ਨੇ ਪੋਲੀਟਿਕਸ 'ਚ ਕੰਮ ਕੀਤਾ, ਸ਼ਤਰੂਘਨ ਸਿੰਨ੍ਹਾ ਸਾਹਿਬ ਨੇ ਕਾਫੀ ਕੰਮ ਕੀਤਾ, ਸੁਨੀਲ ਦੱਤ ਜੀ ਦੀ ਗੱਲ ਕਰ ਰਹੇ ਸੀ, ਕਈ ਲੋਕ ਹੈਗੇ ਆ ਜਿਨ੍ਹਾਂ ਨੇ ਕੰਮ ਲੋਕਾਂ ਲਈ ਪਬਲਿਕ ਨੂੰ ਕੀਤਾ ਔਰ ਹੈਲਪ ਵੀ ਕਰਦੇ ਆ, ਸਾਨੂੰ ਵੀ ਹੈਲਪ ਕਰਦੇ ਆ, ਅਸੀਂ ਕੋਈ ਪ੍ਰੋਬਲਮ ਹੁੰਦੀ ਹੈ ਅਤੇ ਸਾਨੂੰ ਅੱਜ ਤੱਕ ਹੈਲਪ ਕਰਦੇ ਨੇ ਜੀ। ਕੋਈ ਇਹੋ ਜਿਹੀ ਐਗਜ਼ਾਮਪਲ ਮਿਲਦੀ ਆ ਜਿਵੇਂ ਹੁਣ ਤੁਸੀਂ ਗੱਲ ਕੀਤੀ ਲੋਕਾਂ 'ਚ ਉਹਨਾਂ ਨੇ ਕੰਮ ਕੀਤਾ ਹੈਗਾ, ਜਿਵੇਂ ਸਾਡੇ ਇੱਥੇ ਲੋਕਲ ਲੀਡਰ ਹੁੰਦੇ ਆ ਜਾਂ ਮਾਸਸ ਦੇ ਲੀਡਰ, ਮਾਸ ਲੀਡਰ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਉਹ ਕਹਿੰਦੇ ਜੀ ਭੋਗ 'ਤੇ ਆਏ ਜੀ, ਸਾਡੀ ਬਰਾਤ ਨਾਲ ਗਏ ਆ, ਇਹੋ ਜਿਹਾ ਕੋਈ ਸਤਾਰਾ ਕਰਦਾ ਕਦੇ? ਨਹੀਂ, ਇਹ ਭੋਗ 'ਤੇ ਜਾਣ ਵਾਲੀਆਂ ਗੱਲਾਂ ਜੇ ਤਾਂ ਹਾਸੋਹੀਣੀਆਂ ਨੇ, ਵੈਸੇ ਹੋਣਾ ਨਹੀਂ ਚਾਹੀਦਾ। ਇਹ ਜਾਣਾ ਆਉਣਾ ਮੈਨੂੰ ਲੱਗਦਾ ਨਹੀਂ ਵੀ ਆਮ ਲੋਕ ਵੀ ਇਹੋ ਜਿਹੀਆਂ ਗੱਲਾਂ ਸੋਚਦੇ ਨੇ। ਗਲਤ ਇਹ ਵੀ ਸਾਡਾ ਜਿਹੜਾ ਇੰਡੀਆ ਦਾ ਮੁੱਦਾ ਮੇਨ ਤਾਂ ਇਹ ਹੈ ਵੀ ਸਾਡੇ ਕੋਲ ਸਾਡੀ ਮਤਲਬ ਕਿੰਨਾ ਕੁ ਵਿਕਾਸ ਹੋ ਰਿਹਾ, ਸਾਡਾ ਕਿੰਨੀ ਕੁ ਹੈਲਪ ਹੋ ਰਹੀ ਆ ਆਮ ਪਬਲਿਕ ਦੀ, ਮੈਂ ਤਾਂ ਉਹਦੇ 'ਤੇ ਸਹਿਮਤ ਹਾਂ ਵੀ ਇਹ ਜਾ ਕੇ ਭੋਗਾਂ 'ਤੇ ਜਾਂ ਨਿੱਕੇ ਨਿੱਕੇ ਕੰਮਾਂ 'ਤੇ ਜਾ ਕੇ ਜਿਹੜਾ ਟਾਈਮ ਵੇਸਟ ਹੈ, ਤਾਂ ਕਿਉਂਕਿ ਸਿਆਸੀ ਲੀਡਰਾਂ ਨੂੰ ਕੰਮ ਕਰ ਦੇਣਾ ਚਾਹੀਦਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਬੁੱਲਰ ਸਾਹਿਬ, ਸਵਾਲ ਇੱਥੇ ਰੁਕਿਆ ਹੋਇਆ, ਸਿਤਾਰੇ ਉਤਾਰ ਕੇ ਤੁਸੀਂ ਜਿਹੜਾ ਏਜੰਡਾ ਹੈਗਾ ਨਾ, ਉਹ ਏਜੰਡਾ ਬਦਲ ਰਹੇ ਹੋ ਤੁਸੀਂ ਦੇਸ਼ ਦਾ? ਨਹੀਂ, ਮੈਂ ਬਿਲਕੁਲ ਇਸ ਗੱਲ 'ਤੇ ਸਹਿਮਤ ਨਹੀਂ ਕਿ ਅਸੀਂ 545 ਸੀਟਾਂ ਦੇ ਸਿਤਾਰੇ ਉਤਾਰੇ। ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਉਹਨਾਂ ਦਾ ਵੀ ਰਾਈਟ ਬਣਦਾ ਹੈ, ਕਿਉਂਕਿ ਉਹ ਵੀ ਵੋਟਰ ਨੇ। ਅਗਰ ਉਹਦੇ 'ਚੋਂ ਕੋਈ ਆ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਹੈ, ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਔਰ ਇਲੈਕਸ਼ਨ ਲੜ ਕੇ ਔਰ ਆਪਣੇ ਲੋਕ ਸਭਾ ਜਾਣਾ ਚਾਹੁੰਦਾ, ਤਾਂ ਉਹਦਾ ਹੱਕ ਹੈ, ਚਾਹੇ ਵਿਧਾਨ ਸਭਾ ਜਾਏ, ਚਾਹੇ ਰਾਜ ਸਭਾ ਜਾਏ। ਔਰ ਬਹੁਤ ਸਾਰੇ ਐਸੇ ਸਿਤਾਰੇ ਨੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਲੋਕਾਂ ਦੇ ਕੰਮ ਕੀਤੇ ਨੇ, ਚੀਫ ਮਿਨਿਸਟਰ ਵੀ ਬਣੇ ਨੇ, ਮੰਤਰੀ ਵੀ ਬਣੇ ਨੇ। ਔਰ ਸਾਡੇ ਇੱਥੇ ਦੇਖ ਲਓ ਤੁਸੀਂ, ਮੈਂ ਕਹਿੰਦਾ ਕਿਰਨ ਖੇਰ ਹੀ ਨੇ ਲੋਕਲ, ਕਿਰਨ ਖੇਰ ਨੂੰ ਦੁਬਾਰਾ ਅਸੀਂ ਅਜਮਾ ਰਹੇ ਹਾਂ, ਕਿਰਨ ਖੇਰ ਨੇ ਇੱਥੇ ਕੰਮ ਕੀਤੇ ਚੰਡੀਗੜ੍ਹ ਦੇ ਵਿੱਚ, ਤਾਂ ਹੀ ਉਹਨੂੰ ਦੁਬਾਰਾ ਚਾਂਸ ਦਿੱਤਾ ਜਾ ਰਿਹਾ। ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਸਾਰੇ ਸਿਤਾਰੇ ਜਿਹੜੇ ਨੇ ਆਉਂਦੇ ਹੈ, ਆਪਣੇ ਕਿਸਮਤ ਅਜਮਾਉਂਦੇ ਹੈ, ਉਸ ਤੋਂ ਬਾਅਦ ਵਾਪਸ ਚਲੇ ਜਾਂਦੇ ਹੈ। ਹਰ ਕੋਈ ਹੈ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸਿੰਪਲ ਲੋਕ ਵੀ ਨੇ, ਵਰਕਰ ਨੇ, ਉਹਨਾਂ ਨੂੰ ਟਿਕਟ ਮਿਲਦੀ ਹੈ, ਹਾਰ ਜਾਂਦੇ ਨੇ, ਉਸ ਤੋਂ ਬਾਅਦ ਨਹੀਂ
ਮੈਂਬਰਸ਼ਿਪ ਦੇ ਰਹੇ ਹੋ ਉਸ ਤੋਂ ਬਾਅਦ ਤੁਸੀਂ ਸਨੀ ਦਿਓਲ ਬਾਰੇ ਦੱਸਦੇ ਹੋ ਤੇ ਪਹਿਲਾ ਬਿਆਨ ਹੀ ਇਹ ਆਉਂਦਾ ਬਾਰਡਰ ਫਿਲਮ ਫਿਰ ਨਾਲ ਹੀ ਨੈਸ਼ਨਲਿਜ਼ਮ ਸ਼ੁਰੂ ਹੋ ਜਾਂਦਾ ਤੁਸੀਂ ਹੁਣ ਰਾਸ਼ਟਰਵਾਦ ਦਾ ਏਜੰਡਾ ਸਨੀ ਦਿਓਲ ਦੇ ਸਹਾਰੇ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਇਹ ਨਹੀਂ ਹੈਗਾ ਕਿਉਂਕਿ ਸਨੀ ਦਿਓਲ ਨੇ ਉਹ ਸਨੀ ਦਿਓਲ ਦੀ ਹੋਰ ਪਿਕਚਰ ਵੀ ਆਈਆਂ ਸੀਗੀਆਂ ਤੁਸੀਂ ਬਾਰਡਰ ਤੇ ਕੋ ਸ਼ੁਰੂ ਕੀਤਾ ਦੇਖੋ ਬਾਰਡਰ ਇੱਕ ਜਿਹੜੀ ਸਨੀ ਸਾਹਿਬ ਸਨੀ ਫਿਲਮ ਵੀ ਹੈਗੀ ਆਪਣੇ ਆਪੇ ਸਨੀ ਫਿਲਮ ਹੈਗੀ ਆ ਦੇਖੋ ਮੈਂ ਦੱਸਾਂ ਸਨੀ ਦਿਓਲ ਦੀ ਇੱਕ ਆਪਣੀ ਇਮੇਜ ਹੈਗੀ ਹੈ ਕਿ ਵਿਕਾਸ ਦੇ ਏਜੰਡੇ ਤੋਂ ਬਾਰਡਰ ਪਿਕਚਰ ਕਰਕੇ ਨਹੀਂ ਹੋਰ ਚੀਜ਼ਾਂ ਕਰਕੇ ਨਹੀਂ ਕਿ ਵਿਕਾਸ ਦੇ ਏਜੰਡੇ ਤੋਂ ਘਾਇਲ ਹੋ ਤੁਸੀਂ ਨਹੀਂ ਵਿਕਾਸ ਦੇ ਏਜੰਡੇ ਦੀ ਅਸੀਂ ਗੱਲ ਕਰਦੇ ਹਾਂ ਸਾਡੇ ਪ੍ਰਧਾਨ ਮੰਤਰੀ ਅੱਜ ਜਿਹੜੀ ਸਟੇਜ ਤੇ ਖੜੇ ਹੁੰਦੇ ਆ ਵਿਕਾਸ ਦੇ ਏਜੰਡੇ ਦੀ ਗੱਲ ਕਰਦੇ ਆ ਅੱਜ ਅਮਿਤ ਸ਼ਾਹ ਜਿਹੜੀ ਵੀ ਸਟੇਜ ਤੋਂ ਬੋਲਦੇ ਨੇ ਉੱਥੇ ਵਿਕਾਸ ਦੀ ਗੱਲ ਹੁੰਦੀ ਹੈ ਸਾਡੇ ਜਿੰਨੇ ਵੀ ਮੰਤਰੀ ਨੇ ਚਾਹੇ ਰਾਜਨਾਥ ਨੇ ਚਾਹੇ ਬਾਕੀ ਲੋਕ ਨੇ ਚਾਹੇ ਧਰਮਿੰਦਰ ਪ੍ਰਧਾਨ ਨੇ ਵਿਕਾਸ ਦੀ ਹੀ ਗੱਲ ਕਰਕੇ ਚੱਲਦੇ ਨੇ ਆਪਣੀਆਂ ਜਿਹੜੀਆਂ ਅਚੀਵਮੈਂਟਸ ਨੇ ਆਪਣੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਦੀ ਗੱਲ ਕਰਦੇ ਨੇ ਉਹ ਪਰ ਰਹਿਨੇ ਬਾਰਡਰ ਦੀ ਹੋ ਬਿਲਕੁਲ ਨਹੀਂ ਬਾਰਡਰ ਦੇ ਇੱਧਰ ਉੱਧਰ ਨਹੀਂ ਹੁੰਦੇ ਤੁਸੀਂ ਬਿਲਕੁਲ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਲੇਕਿਨ ਉਹ ਵੀ ਇੱਕ ਪਾਰਟ ਹੈ ਸਾਡੇ ਉਹਦੇ ਵਿੱਚ ਉਹ ਵੀ ਇੱਕ ਅਚੀਵਮੈਂਟ ਕੀਤੀ ਹੈ ਅਸੀਂ ਕਿ ਅੱਜ ਫੌਜ ਦਾ ਜਿਹੜਾ ਹੌਸਲਾ ਹੈ ਉਹ ਸਤਵੇਂ ਆਸਮਾਨ ਤੇ ਹੈ ਇਸ ਕਰਕੇ ਅਗਰ ਉਸ ਚੀਜ਼ ਦਾ ਅਸੀਂ ਕ੍ਰੈਡਿਟ ਲੈਂਦੇ ਹਾਂ ਤਾਂ ਬੁਰਾਈ ਕੀ ਹੈ ਖਾਲੇ ਸਾਹਿਬ ਲਾਸਟ ਕਮੈਂਟ ਤੁਹਾਡਾ ਚਾਹੀਦਾ ਖਾਲੇ ਸਾਹਿਬ ਜੀ ਫਿਲਮ ਤੇ ਫੌਜ ਇਹਨਾਂ ਦੋਨਾਂ ਨੂੰ ਵਰਤ ਕੇ ਸਿਆਸਤ ਅੱਗੇ ਵਧੂਗੇ ਦੇਖੋ ਸੈਲੀਬ੍ਰਿਟੀ ਦਾ ਮਤਲਬ ਹੀ ਹੈ ਕਿ ਜੋ ਉਹਨਾਂ ਨੇ ਕੰਮ ਕੀਤਾ ਹੈ ਜਿੱਥੇ ਕਿਤੇ ਸੂਟ ਕਰਦਾ ਉਹ ਜਨਤਾ ਮੂਹਰੇ ਲਿਆਂਦਾ ਜਾਵੇ ਤੁਸੀਂ ਬਾਰਡਰ ਫਿਲਮ ਦੀ ਗੱਲ ਕੀਤੀ ਹੈ ਜਾਂ ਇਸੇ ਤਰੀਕੇ ਦੇ ਨਾਲ ਹੋਰ ਜਿਹੜੀਆਂ ਫਿਲਮਾਂ ਹੋ ਗਈਆਂ ਕਿਸੇ ਸੈਲੀਬ੍ਰਿਟੀ ਨਾਲ ਜੁੜੀਆਂ ਹੋਈਆਂ ਉਹ ਪਾਰਟੀ ਦੇ ਏਜੰਡੇ ਦੇ ਵਿੱਚ ਫਿੱਟ ਹੁੰਦੀਆਂ ਹਨ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਫਿੱਟ ਹੁੰਦੀਆਂ ਉਹਨਾਂ ਨੂੰ ਜ਼ਰੂਰ ਦਿਖਾਉਣਗੇ ਅਗਰ ਉਹਦੇ ਨਾਲ ਉਹਨਾਂ ਨੂੰ ਵੋਟਾਂ ਮਿਲਣਗੀਆਂ ਕਿਉਂਕਿ ਜਿਸ ਵੇਲੇ ਵੀ ਤੁਸੀਂ ਕਿਸੇ ਵੀ ਬੰਦੇ ਨੂੰ ਟਿਕਟ ਦਿੰਦੇ ਹੋ ਕਿਰਨ ਖੇਰ ਦੀ ਫੋਰ ਐਗਜ਼ਾਮਪਲ ਹੈਗੀ ਹੈ ਕਿਰਨ ਖੇਰ ਨੇ ਕਦੇ ਵੀ ਕੁਛ ਨਹੀਂ ਕੀਤਾ ਸੀਗਾ ਚੰਡੀਗੜ੍ਹ ਦੇ ਵਿੱਚ ਲੇਕਿਨ ਆਈ ਬਿਕੋਜ਼ ਆਫ ਸੈਲੀਬ੍ਰਿਟੀ ਸਟੇਟਸ ਤਾਂ ਜਿਸ ਵੇਲੇ ਉਹ ਆਉਂਦੇ ਹੈ ਇਲੈਕਸ਼ਨ ਲੜਦੇ ਹੈ ਪਾਰਟੀ ਦੇ ਦਿਮਾਗ ਦੇ ਵਿੱਚ ਉਹ ਬੰਦਾ ਘੱਟ ਹੈ ਉਹਦੀ ਜਿਹੜੀ ਹੈਗੀ ਹੈ ਜਿਹੜੀ ਉਹ ਗਿਣਤੀ ਵਧਾਊਗਾ ਪਾਰਲੀਮੈਂਟ ਦੇ ਵਿੱਚ ਉਹ ਜ਼ਿਆਦਾ ਇੰਪੋਰਟੈਂਟ ਹੈ ਗਿਣਤੀ ਜ਼ਿਆਦਾ ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਕਿਉਂਕਿ ਸਾਰੀ ਗੇਮ ਹੀ ਨੰਬਰਸ ਦੀ ਹੈ ਜਿਹੜੀ ਡੈਮੋਕ੍ਰੇਸੀ ਹੈ ਉਹ ਨੰਬਰਸ ਦੀ ਗੇਮ ਹੈ ਠੀਕ ਉਸ ਵੇਲੇ ਹੁਣ ਤੁਸੀਂ ਦੇਖ ਲਓ ਇੱਕ ਵਾਰ ਇਲੈਕਸ਼ਨ ਹੋ ਜਾਵੇ ਇਲੈਕਸ਼ਨ ਤੋਂ ਬਾਅਦ ਨੰਬਰਸ ਗੇਮ ਚੱਲਣਾ ਉਸ ਤੋਂ ਬਾਅਦ ਵੋਟਰ ਪਾਸੇ ਰਹਿ ਜਾਣਾ ਸੈਲੀਬ੍ਰਿਟੀ ਸਟੇਟਸ ਪਾਸੇ ਰਹਿ ਜਾਣਾ ਹੁਣ ਤਾਂ ਉੱਥੇ ਤਾਂ ਇਹ ਹੋਣਾ ਵੀ ਕਿਹਦੇ ਕੋਲ ਕਿੰਨੀਆਂ ਸੀਟਾਂ ਆਈਆਂ ਉਹਦੇ ਮੁਤਾਬਕ ਸਰਕਾਰ ਬਣਦੀ ਹੈ ਕੋਲੀਸ਼ਨ ਬਣਦੀ ਹੈ ਕਿਹਦੀ ਸਰਕਾਰ ਕਿੰਨੇ ਮੈਜੋਰਟੀ ਦੇ ਨਾਲ ਬਣਦੀ ਹੈ ਉਸ ਚੀਜ਼ ਰਹਿ ਜਾਣੀ ਸਾਰੇ ਗਿਣਤੀ ਵਧਾਉਣ ਵਾਸਤੇ ਆਏ ਬਿਲਕੁਲ ਦਰਸ਼ਨ ਮਲਕ ਸਾਹਿਬ ਲਾਸਟ ਕਮੈਂਟ ਤੁਹਾਡੇ ਚਾਹੀਦਾ ਦਰਸ਼ਨ ਮਲਕ ਸਾਹਿਬ ਇਹ ਕਹਿੰਦੇ ਗਿਣਤੀ ਵਧਾਉਣੀ ਹੁਣ ਜਿਹੜੇ ਟੀਵੀ ਚੈਨਲਸ ਆਪਣੇ ਚੱਲਦੇ ਹੈਗੇ ਆ ਮਨੋਰੰਜਨ ਦੇ ਜਾਂ ਨਿਊਜ਼ ਚੈਨਲ ਆ ਉੱਥੇ ਵੀ ਹੁਣ ਇਹਨਾਂ ਸਤਾਰਿਆਂ ਦੇ ਡਾਇਲੋਗਸ ਵੱਧ ਤੋਂ ਵੱਧ ਦੇਖਣਗੇ ਅਤੇ ਜਿਹੜੀਆਂ ਫਿਲਮਾਂ ਗਦਰ ਬਾਰਡਰ ਘਾਇਲ ਉਹ ਵੀ ਦਿਖਣੀਆਂ ਸ਼ੁਰੂ ਹੋ ਜਾਣਗੀਆਂ ਦੁਬਾਰਾ ਬਿਲਕੁਲ ਜੀ ਦੇਖੋ ਸੈਲੀਬ੍ਰਿਟੀ ਨੂੰ ਜਿਤਾਉਣ ਵਾਸਤੇ ਸਾਰਾ ਜਿਹੜਾ ਮਸਾਲਾ ਇਕੱਠਾ ਕਰਕੇ ਚਲਾਉਣਾ ਹੀ ਪਊਗਾ ਚੈਨਲਸ ਵੀ ਚੈਨਲਸ ਨੂੰ ਵੀ ਚਾਹੀਦਾ ਹੁੰਦਾ ਸਾਡੇ ਕੋਲ ਕਿਉਂਕਿ ਉਹਨਾਂ ਕੋਲ ਸੈਲੀਬ੍ਰਿਟੀ ਦਾ ਮਸਾਲਾ ਜਿਹੜਾ ਉਹ ਲੋਕ ਜ਼ਿਆਦਾ ਦੇਖਦੇ ਆ ਜ਼ਿਆਦਾ ਹਾਂ ਇਸ ਕਰਕੇ ਚੀਜ਼ਾਂ ਆਉਣਗੇ ਸਾਹਮਣੇ ਆਉਣਗੀਆਂ ਚਲੋ ਬਹੁਤ ਧੰਨਵਾਦ ਦਰਸ਼ਨ ਸਾਹਿਬ ਤੁਹਾਡਾ ਹਰਜੀਤ ਪੱਲੋ ਤੁਹਾਡਾ ਮੁਹੰਮਦ ਖਾਲਿਦ ਤੁਹਾਡਾ ਅਤੇ ਡਾਕਟਰ ਗੁਰਪ੍ਰੀਤ ਸੰਧੂ ਹੈ ਨਹੀਂ ਉਹਨਾਂ ਦਾ ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਤਾਰਿਆਂ ਅੱਗੇ ਪਾਰਟੀ ਕਾਰਕੁਨਾਂ ਦੀ ਮਿਹਨਤ ਆ ਜਿਹੜੀ ਸਿਫਰ ਹੋ ਜਾਂਦੀ ਆ ਸਵਾਲ ਇੱਥੇ ਜਾ ਕੇ ਅਸੀਂ ਪੁੱਛਿਆ ਸੀਗਾ ਸਿਆਸਤ ਨੂੰ ਸਤਾਰਿਆਂ ਦੀ ਲੋੜ ਕਿਉਂ ਪੈਂਦੀ ਹੈਗੀ ਸਵਾਲ ਇਹ ਵੀ ਪੁੱਛਿਆ ਸੀਗਾ ਪਰ ਇੱਥੇ ਇਸ ਪੈਨਲ ਵਿੱਚ ਸਵਾਲ ਇਹ ਆ ਗਿਆ ਕਿ ਸਤਾਰਿਆਂ ਨੂੰ ਵੀ ਸਿਆਸਤ ਦੀ ਲੋੜ ਹੈਗੀ ਹੁਣ ਪਤਾ ਨਹੀਂ ਇਸ ਮਾਮਲੇ ਵਿੱਚ ਕਿੰਨੀ ਸੱਚਾਈ ਹੈਗੀ ਕਿੰਨੀ ਨਹੀਂ ਪਰ ਦੋਨੋਂ ਇੱਕ ਦੂਜੇ ਦੇ ਪਲੇਟਫਾਰਮ ਨੂੰ ਵਰਤਦੇ ਪਏ ਆ ਉਸ ਪਲੇਟਫਾਰਮ ਵਰਤਣ ਦੇ ਵਿਚਾਲੇ ਵੋਟਾਂ ਦੀ ਗਿਣਤੀ ਵਧਾਉਣੀ ਹੈ ਅਤੇ ਆਪਦੇ ਨੰਬਰਸ ਵਧਾਉਣੇ ਹੈਗੇ ਆ ਜਦੋਂ 543 ਸੀਟਾਂ ਦਾ ਪੂਰਾ ਲੇਖਾ ਜੋਖਾ ਰੱਖਿਆ ਜਾਵੇਗਾ ਉਹਦੇ ਵਿੱਚ ਦੇਖਿਆ ਜਾਊਗਾ ਕਿ ਕਿੰਨੇ ਸਿਤਾਰੇ ਹੈਗੇ ਜਿਹੜੇ ਜਿੱਤ ਕੇ ਆਏ ਆ ਕਿੰਨੇ ਸਿਤਾਰੇ ਆ ਜਿਹੜੇ ਜ਼ਮੀਨ 'ਤੇ ਰਹਿਣਗੇ ਅਤੇ ਕਿੰਨੇ ਸਿਤਾਰੇ ਆ ਜਿਹੜੇ ਉਹ ਪਾਰਟੀਆਂ ਨਾਲ ਜੁੜੇ ਰਹਿਣਗੇ ਜਾਂ ਟਿਕਟ ਲੈ ਕੇ ਚੋਣ ਜਿੱਤ ਕੇ ਉਦੋਂ ਇਹ ਸਿਤਾਰੇ ਗਾਇਬ ਹੋ ਜਾਣਗੇ ਫਿਰ ਜਦੋਂ ਅਗਲੀ ਵਾਰੀ ਆਵਾਜ਼ ਮਾਰੀ ਜਾਵੇਗੀ ਫਿਰ ਆਉਣਗੇ ਸਿਤਾਰਿਆਂ 'ਤੇ ਡਿਬੇਟ ਕੀਤੀ ਹੈ ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸੰਜੀਦਾ ਡਿਬੇਟ ਹੋਵੇ ਪਰ ਇਹ ਸੰਜੀਦਾ ਡਿਬੇਟ ਦੇ ਵਿਚਾਲੇ ਕਈ ਚੀਜ਼ਾਂ ਇਹੋ ਜਿਹੀਆਂ ਵੀ ਸਾਹਮਣੇ ਆਉਂਦੀਆਂ ਜਿਹੜੀਆਂ ਇਹ ਮੰਚ ਆ ਜਿਹੜਾ ਬਰਦਾਸ਼ਤ ਨਹੀਂ ਕਰਦਾ ਗਾ ਕੋਸ਼ਿਸ਼ ਕਰਾਂ ਕਿ ਅੱਗੇ ਤੋਂ ਹੋਰ ਸੰਜੀਦਾ ਡਿਬੇਟ ਹੋਵੇ ਬਹੁਤ ਧੰਨਵਾਦ